भाई साहब भाई गुरदास जी द्वारा उच्चारण कीतियां हुईयां 20वीं वार दियां चौथी और पंजवीं पौड़ी आप जी ने सरवण कीती। इन्हां दोहां ही पौड़ियां विच भाई गुरदास साहब जी ने गुरु के मार्ग ते तुरन वाले गुरसिख का जीवन जुगत ढंग तरीका रहो रीत बयान की है कि गुरसिख के कर्म केड़े हैं, क्योंकि गुरबाणी विच इस मार्ग ते तुरन वाले वास्ते दो हदायत ने। एक उसने जीवन विच की करना है ते दूसरी हदायत उदे बारे है भी की नहीं करना। बहुती बारी धार्मिक व्यक्ति सिर्फ एक चीज के द्वाले घूम के जीवन लंघा देंदा है। जिहड़ियां चीजां उन्हूं रोकियां जांदियां ने सिर्फ उहदी व्याख्या सुनदा है, पर जो कुछ करन दी हदायत हुंदी है उहदे तो खाली रह जांदा। उहदा एक कारण है कि साडे दिमाग दी जिहड़ी घाड़त ते सोच है उह ज्यादातर नैगेटिव ना वाचक नूं चुणदी, क्योंकि मन नूं उहदे विच सहूलत मिलदी। मन दा एक सुभाव आलसी भी है ते लोभी भी है। लोभी इस तरह है कि वह चाहता बहुत कुछ है, ते आलसी इस तरह भी करन वास्ते कुछ भी राजी नहीं। ये उहदे दो सुभाव ने साडे मन दे। चाहता बहुत कुछ, वह चाहता भी कोई भी वस्तु है, कोई भी अहुदा है, कोई भी प्राप्ति वह सारियां मैनू होनियां चाहिए। इस पक्षों ते मन लोभी है, ते दूसरे पक्षों जदों काम करन दी वारी आउंदी है उस वेले ये आलसी है। बाणी विच दोवें रूप कहे कि बुरे काम को ऊठ खलोया नाम की वेला पै पै सोया। उत्थे आलस करेगा करन दे वेले, ते जदों प्राप्ति दी गल है उस वेले ये बादशाह भी चाहता है, उस वेले ये ब्रह्म ज्ञान भी चाहता है। इस करके ये मन धर्म विच जदों उपदेश दिता जाता है तो दो तरह का है। एक कहा जाता है कि तू आ नहीं करना, हुण ना करन विच मन ज्यादा रस रखता है, क्योंकि उहदे विच उहदे आलस की पूर्ति हुंदी है भी कुछ नहीं करना है। एक पासे वह कहता है जदों कुछ करन दी गल आउंदी है उहदी गल घट चुणदा है। मैं थोड़ियां जिहियां उदाहरणां देंगा, जिवें कि गुरु गोबिंद सिंह पातशाह जी द्वारा उच्चारण कीते हुए एक शब्द विच जो दसम विच उहदे विच दो गल्लां कहियां ने, उहदे विच तीन चार चीजां दा नाम लिया गया कि मेरा सिख गौर दी पूजा नहीं करता, गौर नूं नहीं मनदा, कबर नूं नहीं मनदा, मड़ियां दा पुजारी नहीं, तीर्थां दे इशनानां ते भरोसा नहीं करता, ते हंकार दे आसरे कीते हुए दान तप ते झूठे संजमां विच भरोसा नहीं रखता। हुण इह सारियां चीजां नैगेटिव ने, ना वाचक ने भी इह नहीं करना, इह नहीं करना, इह नहीं करना। तुसीं वेखो कि साडे लैक्चर विच भी ज्यादातर इह आउणगीआं, जदों कोई बोलेगा कहेगा आ नहीं करना, इह पखंड है, इह पखंड है, इह पखंड है। पर इह उस शब्द की दूसरी पंक्ति है। पहला गुरु गोबिंद सिंह जी ने सिख नूं इह दस्सिआ भी तू करना की है, वह असी लंघा जाने बाईपास कर जाने ते की नहीं करना उहदी व्याख्या बहुत चलदी। पहली पंक्ति है पूर्ण जोत जपै निष्वासन, ये तो शुरू किया तू करना की है,
ਪਰ ਉਹਨੂੰ ਅਸੀਂ ਮਰ ਦਿੱਤਾ, ਉਹਨੂੰ ਪਾਸੇ ਕਰ ਦਿੱਤਾ, ਉਦਾਹਰਨਾਂ ਦੇ ਦੇ ਕੇ ਸ਼ਬਦ ਵਿੱਚੋਂ ਚੁਣ ਚੁਣ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਜਦਕਿ ਸ਼ੁਰੂ ਵਿੱਚ ਕੋਈ ਵੀ ਸ਼ਬਦ ਲਿਆ, ਸਿੱਖ ਦੀ ਜੀਵਨੀ ਜਿੱਥੋਂ ਆਰੰਭ ਹੁੰਦੀ ਹੈ ਉੱਥੇ ਰਸਨਾ ਦੇ ਨਾਲ ਸੰਬੰਧਿਤ ਜਪ ਦਾ ਨਾਮ ਲਿਆ ਗਿਆ। ਮੈਂ ਇਹਦੇ ਨਾਲ ਮਿਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸ਼ਬਦ ਪੜ੍ਹਾਂ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਭਲਕੇ ਸਵੇਰੇ ਅੰਮ੍ਰਿਤ ਵੇਲੇ, ਪਹਿਲਾਂ ਉੱਥੇ ਨਾ ਇਸ਼ਨਾਨ ਦੀ ਗੱਲ ਹੈ, ਕਿਸੇ ਕੰਮ ਦੀ ਗੱਲ ਨਹੀਂ, ਉੱਠਦਿਆਂ ਸਾਰ ਸਿੱਖ ਸਭ ਤੋਂ ਪਹਿਲਾਂ ਨਾਮ ਦਾ ਧਿਆਨ ਕਰਦਾ, ਨਾਮ ਨੂੰ ਜਪਦਾ। ਇੱਥੇ ਗੁਰੂ ਕਲਗੀਧਰ ਪਾਤਸ਼ਾਹ ਕਹਿ ਰਹੇ ਨੇ ਪੂਰਨ ਜੋਤ ਜਪੈ ਨਿਸ਼ਬਸਰ, ਮੇਰਾ ਸਿੱਖ ਇਹ ਕੰਮ ਕਰੇ। ਹੁਣ ਪਹਿਲਾਂ ਇੱਥੋਂ ਸ਼ੁਰੂ ਕਰਨਾ ਸਿੱਖ ਨੇ ਵੀ ਕਰਨਾ ਕੀ, ਪੂਰਨ ਜੋਤ ਦਾ ਜਾਪ ਕਰਨਾ। ਜੋਤ ਕਿਹੜੀ? ਜੋਤ ਸ਼ਬਦ ਤਾਂ ਵਰਤਿਆ ਗਿਆ ਕਿ ਗੁਰੂ ਸ਼ਬਦ ਨੂੰ ਸਮਝਾਉਣ ਵਾਸਤੇ ਹੋਰ ਕੋਈ ਲਫ਼ਜ਼ ਨਹੀਂ ਸੀ ਜਿਹਦੀ ਵਰਤੋਂ ਕੀਤੀ ਜਾਂਦੀ। ਜੋਤ ਕਿਉਂਕਿ ਅੱਗ ਨਾਲ ਚਾਨਣ ਨਾਲ ਸੰਬੰਧ ਰੱਖਦੀ, ਇਹ ਸ਼ਬਦ ਤਾਂ ਵਰਤਿਆ ਗਿਆ। ਜਿਵੇਂ ਹਨੇਰਾ ਹਜ਼ਾਰ ਸਾਲ ਤੋਂ ਹੋਵੇ ਇੱਕ ਮਕਾਨ ਦੇ ਵਿੱਚ, ਹਜ਼ਾਰ ਸਾਲ ਤੋਂ ਉੱਥੇ ਕਦੀ ਦੀਵਾ ਨਾ ਜਗਿਆ ਹੋਵੇ ਤੇ ਦੀਵਾ ਇੱਕ ਪਲ ਵਿੱਚ ਜਾ ਕੇ ਜਗਾਓ ਤੇ ਹਨੇਰੇ ਨੂੰ ਜਾਂਦਿਆਂ ਹਜ਼ਾਰ ਸਾਲ ਨਹੀਂ ਲੱਗੇਗਾ, ਇੱਕੋ ਪਲ ਵਿੱਚ ਮਿਟ ਜਾਏ। ਇਹ ਜੋਤ ਸ਼ਬਦ ਵਾਰ ਵਾਰ ਤਾਂ ਗੁਰਬਾਣੀ ਵਾਸਤੇ ਆਇਆ, ਗੁਰੂ ਵਾਸਤੇ ਆਇਆ ਕਿ ਜੇ ਤੂੰ ਗੁਰੂ ਕੇ ਚਰਨਾਂ ਨਾਲ ਜੁੜ ਜਾਏ ਸਹੀ। ਇਹ ਨਹੀਂ ਵੀ ਗੱਲੀ ਬਾਤੀ ਆਪਾਂ ਕਵਾਂਗੇ, ਕਿਉਂਕਿ ਜ਼ਿੰਦਗੀ ਜਿਹੜੀ ਹੈ ਉਹਦੇ ਵਿੱਚ ਅਸੀਂ ਸੋਚਦੇ ਤੇ ਹਜ਼ਾਰਾਂ ਚੀਜ਼ਾਂ ਨੂੰ। ਤੁਸੀਂ ਵੇਖੋ, ਕਹਿੰਦੇ ਨੇ ਜੁਆਰੀ ਵੀ ਧਰਮ ਬਾਰੇ ਸੋਚਦੇ ਨੇ, ਜੁਆ ਖੇਡਣ ਵਾਲੇ। ਸ਼ਰਾਬੀ ਵੀ ਧਰਮ ਬਾਰੇ ਸੋਚਦਾ, ਇਹਨੇ ਵੀ ਵਿਚਾਰ ਨਹੀਂ ਕਰਦਾ, ਉਹ ਪੜ੍ਹਦਾ ਵੀ। ਸੱਜਣ ਮਿਲਦੇ ਨੇ ਕਹਿੰਦੇ ਮੈਨੂੰ ਪਤਾ ਇਤਿਹਾਸ ਸਾਰਾ ਹੁੰਦਾ, ਤੇ ਉਦੋਂ ਫਿਰ ਚਲੋ ਚੰਗੀ ਗੱਲ ਇਤਿਹਾਸ ਆਉਣਾ ਪੜ੍ਹਨਾ। ਮੈਂ ਬੇਨਤੀ ਕਰਨਾ ਵੀ ਇਹ ਪੜ੍ਹਨਾ ਕਿਤੇ ਯਥਾਰਥ ਐਕਸ਼ਨ ਵਿੱਚ ਬਦਲੇਗਾ, ਉਦਣੇ ਦੇ ਪੜ੍ਹਨ ਦਾ ਲਾਭ ਹੋਣਾ, ਨਹੀਂ ਤੇ ਪੜ੍ਹਨ ਦੇ ਕੋਈ ਅਰਥ ਨਹੀਂ ਬਣਦਾ। ਆਦਮੀ ਕਰਦਾ ਕੀ ਹੈ, ਸੰਬੰਧ ਇਹਦੇ ਨਾਲ ਹੈ। ਆਦਮੀ ਸੋਚਦਾ ਕੀ ਹੈ, ਇਹ ਤੇ ਛੋਟੀ ਜਿਹੀ ਸ਼ੁਰੂਆਤ, ਇੱਕੋ ਕਦਮ। ਸੋਚਦੇ ਅਸੀਂ ਕੀ ਹਾਂ, ਬੜੀਆਂ ਬੜੀਆਂ ਚੰਗੀਆਂ ਸੋਚਾਂ। ਬੜੇ ਬੜੇ ਲੋਕ ਜਿਹੜੇ ਕਦੀ ਗੁਰਦੁਆਰੇ ਵੀ ਨਹੀਂ ਆਉਂਦੇ, ਉਹ ਬੜਾ ਬੜਾ ਸੋਹਣਾ ਸੋਚਦੇ ਨੇ, ਬੜਾ ਚੰਗਾ, ਪਰ ਸੋਚਣ ਨਾਲ ਕੀ ਹੁੰਦਾ? ਸੋਚਣ ਨਾਲ ਥੋੜ੍ਹੀ ਜਿਹੀ ਸ਼ੁਰੂਆਤ ਜ਼ਰੂਰ ਹੁੰਦੀ। ਸੋਚ ਪਵਿੱਤਰ ਹੋ ਜਾਏ, ਵਿਚਾਰ ਚੰਗੇ ਹੋਣ, ਚੰਗੀ ਗੱਲ ਹੈ। ਪਰ ਕੋਈ ਆਦਮੀ ਚੰਗੀ ਚੀਜ਼ ਨੂੰ ਪੜ੍ਹ ਲੈਂਦਾ, ਸੋਚਦਾ ਰਹਿੰਦਾ, ਅਰਥ ਪੜ੍ਹ ਲੈਂਦਾ, ਅਰਥ ਕਰ ਲੈਂਦਾ, ਇਹਦੇ ਨਾਲ ਇਸ ਭਰਮ ਵਿੱਚ ਬੰਦਾ ਨਾ ਪਵੇ ਕਿ ਮੈਂ ਹੁਣ ਇਹਨੂੰ ਜਾਣ ਵੀ ਲਿਆ, ਮੈਂ ਇੱਥੇ ਪਹੁੰਚ ਵੀ। ਜਾਣਾ ਉਦੋਂ ਹੈ ਜਦੋਂ ਅੱਗੇ ਤੁਰੇ। ਇਸ ਕਰਕੇ ਜੋਤ ਜਿੱਦਣ ਜਗੇਗੀ, ਜੋਤ ਜਗੇਗੀ ਅੰਦਰ, ਜਿਵੇਂ ਹਮੇਸ਼ਾ ਅੱਗ ਉਦੋਂ ਪੈਦਾ ਹੁੰਦੀ ਹੈ ਜਦੋਂ ਦੋ ਚੀਜ਼ਾਂ ਨੂੰ ਆਪਸ ਵਿੱਚ ਰਗੜਿਆ ਜਾਂਦਾ, ਤਾਂ ਅਗਨੀ ਪੈਦਾ ਹੋਵੇਗੀ। ਅੱਗ ਸ਼ਬਦ, ਜੋਤ ਸ਼ਬਦ, ਚਾਨਣ ਸ਼ਬਦ ਗੁਰਬਾਣੀ ਵਾਸਤੇ, ਨਾਮ ਵਾਸਤੇ, ਗੁਰੂ ਵਾਸਤੇ ਵਰਤੇ ਤਾਂ ਗਿਆ ਕਿਉਂਕਿ ਅੱਗ ਦੀ ਸ਼ੁਰੂਆਤ ਜਿੱਦਣ ਹੋਈ ਸੀ ਇਸ ਜ਼ਮੀਨ ਤੇ, ਉਹਦੀ ਸਭ ਤੋਂ ਪਹਿਲੀ ਕਾਢ ਅੱਗ ਇੱਥੋਂ ਸ਼ੁਰੂ ਹੋਈ ਸੀ ਜਦੋਂ ਕਿਸੇ ਮਨੁੱਖ ਨੇ ਅੱਗ ਪਹਿਲੀ ਵਾਰੀ ਵੇਖੀ, ਜੰਗਲ ਨੂੰ ਲੱਗੀ। ਪਹਿਲਾਂ ਇੱਥੇ ਅੱਗ ਦਾ ਪਤਾ ਨਹੀਂ ਸੀ ਆਦਮੀ ਨੂੰ, ਨਾ ਪਹਿਲਾਂ ਚੁੱਲ੍ਹਾ ਸੀ ਨਾ ਰਸੋਈ ਸੀ। ਕਿਉਂਕਿ ਮਨੁੱਖ ਅਸੀਂ ਵੀ ਇੱਕ ਕੁਦਰਤ ਦੇ ਜੀਵਾਂ ਦੇ ਵਿੱਚ ਇੱਕ ਸ਼੍ਰੇਣੀ, ਉਹਦੇ ਵਿੱਚ ਆਉਂਦੇ ਜਿੱਥੋਂ ਸ਼ੁਰੂ ਹੋਇਆ ਨਾ ਸੰਸਾਰ। ਮਨੁੱਖ ਪਹਿਲਾਂ ਕੋਈ ਵੱਖਰਾ ਨਹੀਂ ਸੀ, ਜਿਵੇਂ ਜੰਗਲ ਦੇ ਵਿੱਚ ਹਿਰਨ ਫਿਰਦੇ ਨੇ, ਜੰਗਲ ਵਿੱਚ ਪਸ਼ੂ ਇਸੇ ਤਰ੍ਹਾਂ, ਜਿਵੇਂ ਉਹ ਕੱਚਾ ਖਾਂਦੇ, ਉਹਨਾਂ ਕੋਲ ਕੋਈ ਚੁੱਲ੍ਹਾ ਨਹੀਂ, ਉਹ ਅੱਜ ਵੀ ਕੱਚੇ ਖਾਂਦੇ। ਉਹ ਬਿਲਕੁਲ ਇਸੇ ਤਰ੍ਹਾਂ ਰਹਿੰਦੇ ਤੇ ਮਨੁੱਖ ਵੀ ਇਸੇ ਤਰ੍ਹਾਂ ਰਹਿੰਦਾ ਸੀ। ਸਭ ਤੋਂ ਪਹਿਲਾਂ ਇਹਨੇ ਅੱਗ ਵੇਖੀ ਵੀ ਅੱਗ ਲੱਗਦੀ ਕਿੱਥੋਂ। ਹੁਣ ਅੱਗ ਦਾ ਇਹਨੇ ਸਹਿਜੇ ਸਹਿਜੇ ਵੇਖਿਆ ਵੀ ਇਹ ਚੀਜ਼ ਪੈਦਾ ਕਿੱਥੋਂ ਹੁੰਦੀ, ਜਿਹੜੀ ਸਾੜ ਦਿੰਦੀ ਚੀਜ਼ਾਂ। ਜੰਗਲ ਨੂੰ ਅੱਗ ਲੱਗ ਗਈ, ਉਹਨੂੰ ਦਾਵਾ ਅਗਨ ਕਹਿੰਦੇ ਨੇ ਬਾਣੀ ਵਿੱਚ। ਤਾਂ ਜਦੋਂ ਇਹਨੇ ਬੜਾ ਧਿਆਨ ਕੀਤਾ ਤੇ ਇਹਨੂੰ ਪਤਾ ਲੱਗਾ ਵੀ ਜਦੋਂ ਰੁੱਖ ਸੁੱਕ ਕੇ ਉਹਦੀਆਂ ਟਹਿਣੀਆਂ, ਜਦੋਂ ਤੇਜ਼ ਹਨੇਰੀ ਚੱਲਦੀ ਜੰਗਲ ਦੇ ਵਿੱਚ, ਉਸ ਹਨੇਰੀ ਦੇ ਨਾਲ ਜਦੋਂ ਲੱਕੜ ਆਪਸ ਵਿੱਚ ਖਹਿੰਦੀ ਹੈ ਨਾ, ਤੇ ਖਹਿ ਖਹਿ ਕੇ ਗਰਮ ਹੋ ਜਾਏ, ਉਹਦੇ ਵਿੱਚੋਂ ਚੰਗਿਆੜਾ ਨਿਕਲਦਾ ਤੇ ਉੱਥੋਂ ਅੱਗ ਸ਼ੁਰੂ ਹੋ ਜਾਂਦੀ। ਉੱਥੋਂ ਅੱਗ ਦੀ ਇਹਨੇ ਖੋਜ ਕੀਤੀ, ਫਿਰ ਇਹਨੂੰ ਪਤਾ ਲੱਗਾ
भी अग्नि पैदा करने वास्ते दो चीजां चाहीदियां ने, दोवां नूं आपस विच टकराओ ते अग पैदा हो जाए। अज भी तुसीं दोहे नूं दोहे नाल मारो चंगियाड़े निकलो। तां उहनें सब तों पहिलां लकड़ दे नाल लकड़ कसा के अग पैदा कीती, दीवा पैदा कीता, जोत पैदा कीती, ते गुरु ग्रंथ साहिब विच गुरु नूं दीवा, गुरु नूं जोत, गुरबाणी नूं चानण तां कहा गया है भी जे ये तेरे मन दे नाल शब्द रगड़ेगा ते तां दीवा जगना नहीं ते दीवा नहीं जगना। जदो सिख जपदा है सतनाम वाहिगुरु जपे जपजी साहिब पढ़े एक ओंकार तो 18-10-20 तक सारा नाम ही है, पर जदो सिख उहनूं जपेगा ते उहदी सुरत दे नाल रगड़ लगेगी, शब्दां नाल लगेगा तां है, नहीं ते अग नहीं बलेगी। जे नाल ना लगा ते यही कर्म कांड हो जाएगा। नाल छूना चाहिए, परसना चाहिए। तुसी आ मंगलाचरण विच पढ़ते हो दर्शन परसिया है, परसन का मतलब टच करना, छूना, नाल लग जाना। जिन्ना चिर जुड़ता नहीं, गुर का शब्द रतन है हीरे जित जड़ाओ, शब्द रतन जित मन लगा। मन जदों शब्द दे विच चला गया, वखरा ना रहा, भी गुरु का शब्द रसना ते चलता रहा, चलता रहा, मन पता नहीं कि होर निकल गया, मन उत्थे है ही नहीं। जदों मन ते गुरु के शब्द की आवाज दोवें कठियां हो जाणगियां उत्थे एक चंगियाड़ा पैदा होगा, उत्थे एक अग पैदा होगी जीवन, उत्थे फिर प्रकाश होगा। वह प्रकाश को बाहरले दीवियां इह ते सिर्फ उदाहरण ने, होश आएगी आदमी, जगा देगा उहदे जीवन नूं अंदरों, ते जदों जाग आवेगी ते तुसीं वेख्या कि सुता आदमी मंजे ते पिया कंगाल है, ते कंगाली दे विच उह भीख मंगदा फिरदा। असीं हुण इस तरह गुरु ग्रंथ साहिब कहिंदे नरपत एक सिंघासन सोया सुपने पया भिखारी। एक राजे कोल बहुत वड्डा राज है, सिंघासन ते बैठा है, अगे मंत्री ने हुक्म चलदा है, बैठे बैठे नूं किते अख लग गई ते सुपना आ गया, सुपने दे विच भीख मंगदा फिरदा अपने शहर दीआं गलियां विच बैठा सिंघासन ते। भगत रविदास जी कहिंदे भी तेरे कोल इन्ना राज है ना, इन्ना खजाना है, इह सच्चाई है। जिद्दन मन हुण उह बैठा होया उत्थे, सारा अगे राज दा साजू समान मंत्री बैठे ने, जो कहिंदा उसे तरह होएगा, पर नींद विच जाण करके सुपने विच पै गया, ते सुपने विच पै के भिखारी बन के अपने शहर विचों उन्हां मंत्रियां दे घरों मंगदा फिरदा जिहड़े अगे हथ जोड़ के बैठे। क्यों भिखारी बनिया? सौं गया। जदों मन साडा सुता होया, सतगुरु कहिंदे हुण मन सुता है इस वक्त, इस करके साडे कोल इन्ने हीरे जवाहरात ने अंदर, अकाल पुरख का खजाना साडे शरीर दे विच भरिया होया नाम रूपी, पर सुते होने करके असीं कंगाल मंगते फिरने, दुखी हाँ, परेशान, बेचैन सारी जिंदगी, ते जिहड़ियां चीज़ां मंग के लियाउने आ उह थोड़े चिर बाद पुरानी हो जांदियां, कोई चीज़ नवीं नहीं रहिंदी। जिद्दन सब तो पहली गल है गुरबाणी, गुरु ग्रंथ साहिब कहिंदे भी तूं पहला रब के दर्शन की गल छड, पहला जागरण की गल, पहला अपने आप नूं जगा, तेरा मन सुता होया ते अग दा सुता नहीं, कई जन्मां तों कई जन्मां तों सुता है। जदों तू बाणी पढ़ेगा, बाणी की आवाज जे मन तक गई तो जागना शुरू कर देगा, थोड़ा थोड़ा जागेगा, थोड़ी थोड़ी उन्हें होश आएगी। इस करके सतगुरु सब तो पहला गुरु तेग बहादुर साहब जी ने 26-27 साल ये उत्ते मन से काम किया है, उन्होंने 59 शब्द सारे मन नाल संबंध ने, मन के नाल ही संबंध रखते हैं। इसलिए वह कहते भी इनू होर कुछ ना समझा, कोई लाभ नहीं, सुते आदमी के उत्ते वेद पढ़ दौ, सुते आदमी के उत्ते सारा अखंड पाठ कर दौ, सुते आदमी को दुनिया की सारी नसीहत दे दौ, वो किस अर्थ होगी, सुते दे कोल की करी जाने। इस करके सब तो पहला सतगुरु कहिंदे जाग ले हो रे मना जाग ले हो, जाग ले हो रे मना जाग ले हो, जाग ले हो रे मना। जाग ले हो रे मना जाग ले हो, जाग ले हो रे मना जाग ले हो।
ਉਹ ਰਾਜਾ ਜੋ ਸਿੰਘਾਸਨ ਤੇ ਭਿਖਾਰੀ ਬਣਿਆ ਸੀ ਜਦੋਂ ਜਾਗ ਆਈ ਨਾ ਅੱਖ ਖੁੱਲੀ ਹੈਰਾਨ ਹੋ ਗਿਆ ਕਿਉਂਕਿ ਇਧਰੋਂ ਸੁਪਨਾ ਟੁੱਟਿਆ ਉਧਰ ਰਾਜਾ ਬਣ ਗਿਆ। ਜਾਗ ਆਉਂਦੇ ਸਰ ਰਾਜਾ ਤੇ ਪਹਿਲਾਂ ਵੀ ਸੀ ਪਰ ਉਹਦੇ ਨੀਂਦ ਕਰਕੇ ਭਿਖਾਰੀ ਸੀ ਜਦੋਂ ਜਾਗਿਆ ਤੇ ਬਾਦਸ਼ਾਹ ਤੋਂ ਸਾਹਮਣੇ ਆ ਗਈ। ਭਗਤ ਰਵਿਦਾਸ ਜੀ ਕਹਿੰਦੇ ਨੇ ਜਿੱਦਣ ਤੂੰ ਜਾਗੇਗਾ ਤੈਨੂੰ ਪਤਾ ਲੱਗੇਗਾ ਵੀ ਆਹ ਜ਼ਿੰਦਗੀ ਜਿਹੜੀ ਤੂੰ ਜੀ ਰਿਹਾ ਸੀ ਭਿਖਾਰੀਆਂ ਵਾਲੀ ਸੀ। ਫਿਰ ਇਹ ਕੀ ਫਰਕ ਪੈਂਦਾ ਅਸੀਂ ਕਵਾਂਗੇ ਅਸੀਂ ਤੇ ਭਿਖਾਰੀ ਨਹੀਂ ਐਵੇਂ ਕਹਿ ਰਹੇ ਅਸੀਂ ਤੇ ਭਿਖਾਰੀ ਹੈ ਨਹੀਂ ਬਸ ਇਹਨਾਂ ਕੋਈ ਫਰਕ ਹੈ। ਕੋਈ ਆਦਮੀ ਸਿਰਫ 10 ਰੁਪਈਆਂ ਦਾ ਭਿਖਾਰੀ ਹੈ ਮੋੜ ਦੇ ਉੱਤੇ ਖੜਾ ਉਹ 10 ਰੁਪਈਏ ਮੰਗਦਾ ਤੇ ਕੋਈ 100 ਮੰਗਦਾ ਤੇ ਕੋਈ ਗੁਰਦੁਆਰੇ ਆ ਕੇ 1000 ਮੰਗ ਲੈਂਦਾ ਫਰਕ ਤੇ ਇੰਨਾ ਕੋਈ ਸਗੋਂ ਉਹ ਛੋਟੇ ਭਿਖਾਰੀਆਂ ਵਿੱਚ ਹੁੰਦੇ ਆਪਾਂ ਵੱਡਿਆਂ ਵਿੱਚ ਆ ਗਏ ਹੁਣ ਤੇ ਭਿਖਾਰੀ ਵੱਡੇ ਲੱਖ ਲੱਖ ਮੰਗਦੇ ਗੁਰਦੁਆਰੇ ਮੰਦਰਾਂ ਹੋਰ ਕੀ ਕਰਦੇ ਸਾਰੇ ਲੋਕ ਜਾ ਕੇ ਇਹ ਤੂੰ ਉਹ ਚੀਜ਼ ਥੋੜੀ ਮੰਗਦੇ। ਸਤਿਗੁਰੂ ਕਹਿੰਦੇ ਜਿਹੜੀ ਚੀਜ਼ ਮੇਰੇ ਕੋਲ ਦੇਣ ਲਈ ਹੈ ਉਹ ਹੋਰ ਹੈ ਉਹ ਨਹੀਂ ਕੋਈ ਮੰਗਦਾ ਬਸ ਇਹ ਤੋਂ ਭੀਖ ਮੰਗੀ ਜਾਂਦੇ ਸੰਸਾਰ ਦੀ ਜਿਹੜੀ ਮੈਂ ਵੈਸੇ ਵੀ ਦੇ ਦੇਣੀ ਸੀ ਜੇ ਲੋੜ ਪਵੇ ਚਲੋ ਕਿਤੇ ਪ੍ਰਾਲਬਧ ਘੱਟ ਜਾਂਦੀ ਹੈ ਆਦਮੀ ਉਹਨੂੰ ਪ੍ਰਾਲਬਧ ਕਹਿੰਦੇ ਪਰਾਲਬਧ ਪਰਾਲਬਧ ਉਹ ਚੀਜ਼ ਹੁੰਦੀ ਹੈ ਜਿਹੜੇ ਅਸੀਂ ਪਿੱਛੇ ਕੰਮ ਕੀਤੇ ਹੁੰਦੇ ਨੇ ਉਸ ਅਨੁਸਾਰ ਕਈ ਵਾਰੀ ਸਾਡੇ ਜਿਹੜਾ ਅੰਦਰ ਅਕਾਊਂਟ ਹੈ ਨਾ ਪਦਾਰਥ ਦਾ ਉਹ ਡਾਊਨ ਹੋ ਜਾਂਦਾ ਜਿਵੇਂ ਚਾਰਜਰ ਡਾਊਨ ਹੋ ਜਾਏ ਤੇ ਉਹ ਜਿਹੜੀ ਹੈ ਲਾਈਟ ਪੁੱਜਣੀ ਸ਼ੁਰੂ ਹੋ ਜਾਂਦੀ। ਇਸ ਤਰ੍ਹਾਂ ਜਿਹੜੀ ਭਾਗ ਨੇ ਹੁਣ ਜਿਵੇਂ ਸੇਵਾ ਕਰੀਦੀ ਹੈ ਜਾਂ ਜਿੰਨੀ ਸੇਵਾ ਕੋਈ ਕਰੇਗਾ ਉਹਦੇ ਅੰਦਰ ਇੱਕ ਖਜ਼ਾਨਾ ਇਕੱਠਾ ਹੁੰਦਾ ਜਾਂਦਾ ਸੰਸਾਰ ਦਾ ਵੀ ਤੇ ਪਰਮਾਤਮਾ ਦਾ ਸੇਵਾ ਵਿੱਚ ਇੰਨੀ ਬਰਕਤ ਹੈ ਲੰਗਰ ਦੀ ਸੇਵਾ ਜਾਂ ਕੋਈ ਵੀ ਸੇਵਾ ਕਿਸੇ ਪ੍ਰਕਾਰ ਦੀ ਹੈ ਉਹਦੇ ਨਾਲ ਸਾਡੇ ਅੰਦਰ ਇੱਕ ਅਕਾਊਂਟ ਜਮ੍ਹਾਂ ਹੁੰਦਾ ਔਰ ਉਹ ਅਕਾਊਂਟ ਇਸ ਤਰ੍ਹਾਂ ਦਾ ਵੀ ਉਹਦਾ ਇਕੱਲੇ ਇਸ ਜਨਮ ਨਾਲ ਸੰਬੰਧ ਨਹੀਂ ਉਹਦਾ ਪੱਕਾ ਹੀ ਹੈ ਭਾਵੇਂ ਕਿੱਥੇ ਚਲਾ ਜਾਏ। ਇਸ ਲਈ ਇੱਥੇ ਵੇਖੋ ਦੋ ਭਰਾ ਇਕੱਠੇ ਹੁੰਦੇ ਨੇ ਜੈਨ ਦਾ ਦੋਵਾਂ ਦੀ ਇਕੱਠੀ ਸੀ ਪਰ ਇੱਕ ਦੇ ਜੀਵਨ ਦੇ ਵਿੱਚ ਤੇ ਬਹੁਤ ਸਾਰੀ ਚੜ੍ਹਦੀ ਕਲਾ ਹਰ ਇੱਕ ਪੱਖੋਂ ਪਰ ਦੂਸਰੇ ਵਿੱਚ ਨਹੀਂ ਉਹ ਅੰਦਰ ਦੀ ਗੱਲ ਹੈ ਅੰਦਰ ਇੱਕ ਥਾਂ ਹੈ ਉੱਥੋਂ ਚੱਲਦਾ ਸਾਰਾ ਕੁਝ ਜੇ ਉਹ ਘੱਟ ਜਾਏ ਭਾਗ ਲੜੀ ਉਸਨੂੰ ਕਹਿੰਦੇ ਸੰਯੋਗ ਵਿਯੋਗ ਤੋਂ ਕਾਰ ਚਲਾਵੇ ਲਿਖੇ ਆਵੇ ਭਾਗ ਭਾਗ ਲਿਖੇ ਵਿੱਚ ਆਉਂਦਾ ਉਹਦੇ ਤੋਂ ਨਾ ਘੱਟਦਾ ਪਦਾਰਥ ਨਾ ਵੱਧਦਾ ਬਾਕੀ ਇਹ ਸਾਰਾ ਕੁਝ ਇੱਥੇ ਹੀ ਹੈ ਇੱਥੋਂ ਲਿਆ ਇੱਥੇ ਹੈ ਕਿਸੇ ਦਾ ਹੈ ਨਹੀਂ ਸਾਰਾ ਕੁਝ ਇਹ ਸਾਡਾ ਭੁਲੇਖਾ ਵੀ ਮੇਰੇ ਕੋਲ ਇੰਨਾ ਆ ਗਿਆ ਉਹ ਥਾਂ ਬਦਲਦਾ ਹੈ। ਜਿਹੜਾ ਅਰਥ ਸ਼ਾਸਤਰ ਹੈ ਬੜੀ ਵੱਡੀ ਵਿਦਿਆ ਦੇ ਉੱਤੇ ਸਕੂਲਾਂ ਦੇ ਵਿੱਚ ਜਿਹੜੀ ਇਕਨੋਮੀ ਸ਼ਾਸਤਰ ਹੈ ਜਿਹੜਾ ਜਾਣੀ ਕਿ ਮਾਇਆ ਬਾਰੇ ਧਨ ਬਾਰੇ ਵੇਖਦਾ ਉਹਨੂੰ ਵੀ ਇਹ ਪਤਾ ਇਸ ਚੀਜ਼ ਦਾ ਜਿਹੜੇ ਉਹਦੇ ਵੱਡੇ ਵੱਡੇ ਲੋਕ ਨੇ ਉਹਨੂੰ ਜਾਣਨ ਵਾਲੇ ਉਹਨਾਂ ਨੂੰ ਪਤਾ ਸਾਨੂੰ ਨਹੀਂ ਪਤਾ ਅਸੀਂ ਤੇ ਕੰਮ ਕਰ ਰਹੇ ਹਾਂ ਅਸੀਂ ਕਹਿੰਦੇ ਇੰਨੇ ਕਮਾਲ ਹੈ ਇੰਨੇ ਕਮਾਲ ਉਹਨਾਂ ਨੂੰ ਪਤਾ ਕਿਹਦੇ ਕੋਲ ਕਿੰਨੇ ਜਾਣਦੇ ਨੇ ਕਿਹਦੇ ਕੋਲ ਕਿੰਨੇ ਕੱਢਦੇ ਨੇ ਇਸ ਤਰ੍ਹਾਂ ਉਹ ਤੋਰੀ ਰੱਖਦੇ ਲੋਕਾਂ ਨੂੰ ਥੋੜ੍ਹਾ ਜਿਹਾ ਜਾਣਦੇ ਪਦਾਰਥ ਦੇ ਬਾਰੇ ਵੀ ਇਹ ਇੱਥੇ ਇੰਨਾ ਹੀ ਸੀ ਸ਼ੁਰੂ ਵਿੱਚ ਜਦੋਂ ਦਾ ਸੰਸਾਰ ਬਣਿਆ ਆਸਨ ਲੋਏ ਲੋਏ ਭੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਸਾਨੂੰ ਲੱਗਦਾ ਵੀ ਹੁਣ ਅਮੀਰ ਹੋ ਗਏ ਲੋਕ ਨਹੀਂ ਇੱਥੇ ਕਦੀ ਵਧਿਆ ਨਹੀਂ ਤੇ ਕਦੀ ਘਟਿਆ ਨਹੀਂ ਇਸੇ ਤਰ੍ਹਾਂ ਰਿਹਾ ਸ਼ੁਰੂ ਤੋਂ ਉਹ ਸਿਰਫ ਥਾਂ ਬਦਲ ਜਾਂਦਾ ਕਦੀ ਇੱਕ ਕੋਲ ਕਦੀ ਦੂਜੇ ਕੋਲ ਕਦੀ ਤੀਜੇ ਕੋਲ ਤੇ ਜਿਹਦੇ ਕੋਲ ਉਹ ਅਕਾਊਂਟ ਦੇ ਜਿਹੜੇ ਪੁਆਇੰਟ ਹੁੰਦੇ ਨੇ ਉਹਦੇ ਕੋਲ ਧਨ ਵੱਧ ਜਾਂਦਾ ਉਹ ਸੋਚਣ ਲੱਗ ਪੈਂਦਾ ਮੇਰੇ ਕੋਲ ਜ਼ਿਆਦਾ ਆ ਗਿਆ ਉਹ ਉਹਦੇ ਵਿੱਚ ਫਸ ਜਾਂਦਾ ਤੇ ਦੂਜਾ ਜਿਹੜਾ ਉਹ ਸੋਚਦਾ ਮੇਰੇ ਕੋਲ ਕਮੀ ਉਹਦੇ ਵਾਸਤੇ ਤਰਸਦਾ ਰਹਿੰਦਾ। ਇਹ 2-3 ਤਰ੍ਹਾਂ ਦੇ ਲੋਕ ਨੇ ਜਿਹਨੂੰ ਗੁਰਬਾਣੀ ਨੇ ਕਿਹਾ ਖੈਰ ਮੈਂ ਆਪਣੇ ਵਿਸ਼ੇ ਵੱਲ ਮੁੜਨ ਦਾ ਯਤਨ ਕਰਾਂ। ਸਤਿਗੁਰੂ ਕਹਿੰਦੇ ਨੇ ਕਿ ਇਸ ਢੰਗ ਦੇ ਨਾਲ ਜਿਹੜੀ ਚੀਜ਼ ਗੁਰੂ ਦੇ ਕੋਲ ਸੀ ਉਹ ਭਿਖਾਰੀਆਂ ਦਾ ਫਰਕ ਹੈ ਤੇ ਹਜ਼ੂਰ ਦੇ ਕਹਿਣ ਦਾ ਮਤਲਬ ਵੀ ਸਿੱਖ ਆਪਣੇ ਮਨ ਨੂੰ ਜਗਾਏ ਗੁਰਬਾਣੀ ਦੇ ਨਾਲ ਮਨ ਜਾਗੇਗਾ ਯਾਨੀ ਜਾਗਣ ਦਾ ਮਤਲਬ ਖਿਆਲ ਬੰਦ ਹੋਣੇ ਧਿਆਨ ਦੇਣ ਤਵੱਜੋ ਦਿਓ ਕਿਉਂਕਿ ਇਹ ਸਾਰੀਆਂ ਚੀਜ਼ਾਂ ਬੁਝਾਰਤਾਂ ਨੇ। ਸੱਚਾਈ ਇਹ ਗੁਰਬਾਣੀ ਸਾਰੀ ਇੱਕ ਉਹਨੂੰ ਬੁਝਾਰਤ ਕਹਿੰਦੇ ਨੇ ਅੱਖਰ ਹੋਰ ਹੁੰਦੇ ਨੇ ਅਰਥ ਹੋਰ ਹੁੰਦੇ ਨੇ। ਤੁਸੀਂ ਹੈਰਾਨ ਹੋ ਕਿ 90% ਗੁਰਬਾਣੀ ਦੀ ਵਿਆਖਿਆ ਵੀ ਉਸ ਤਰ੍ਹਾਂ ਨਹੀਂ ਹੁੰਦੀ ਜਿਵੇਂ ਉਹਦੇ ਵਿੱਚ ਕਹੀ ਗਈ ਹੈ। ਕਹਾਣੀਆਂ ਦੇ ਵਿੱਚ ਲੋਕਾਂ ਨੂੰ ਫਸਾ ਦਿੱਤਾ ਜਾਂਦਾ ਉਹਨਾਂ ਦੇ ਦਿਮਾਗ ਗਰਮ ਕਰਕੇ ਉਹ ਬਸ ਇੱਕ ਜਗਾਰੇ ਦੇ ਬੁਲਾਏ ਜਾਂਦੇ ਨੇ ਲੋਕ ਬੜੇ ਖੁਸ਼ ਹੋ ਜਾਂਦੇ ਉਹਦੇ ਭਾਵ ਅਰਥ ਬਹੁਤ ਘੱਟ ਕੀਤੇ ਜਾਂਦੇ ਕਹਾਣੀਆਂ ਸੁਣਾ ਸੁਣਾ ਕੇ ਕਹਾਣੀਆਂ ਸੁਣਾ ਸੁਣਾ ਕੇ ਕੰਨ ਰਸ ਦੇ ਵਿੱਚ ਡੋਬ ਦਿੱਤਾ ਸਾਡੇ ਕੀਰਤਨ ਨੇ ਵੀ ਤੇ ਸਾਡੀ ਕਥਾ ਨੇ
ਅਸੀਂ ਚੀਜ਼ਾਂ ਵਿੱਚ ਫਸੇ ਹੋਏ ਹਾਂ, ਚੁਣੀਆਂ ਹੋਈਆਂ ਨੇ ਗੱਲਾਂ ਜਿਹੜੀਆਂ ਚੀਜ਼ਾਂ ਸਾਨੂੰ ਕੰਨਾਂ ਨੂੰ ਰਸ ਦਿੰਦੀਆਂ ਉਹ ਜ਼ਿਆਦਾ। ਪਰ ਸਤਿਗੁਰੂ ਕਹਿੰਦੇ ਵੀ ਇਹਦਾ ਭਾਵ ਅਰਥ ਸੀ ਜਿਵੇਂ ਮਨ ਦਾ ਜਾਗਣਾ। ਹੁਣ ਮੈਂ ਵੀ ਤੁਹਾਨੂੰ ਕਹਿ ਰਿਹਾ ਵੀ ਮਨ ਨੂੰ ਜਗਾਓ, ਮਨ ਨੂੰ ਗੁਰਬਾਣੀ ਕਹਿ ਰਹੀ ਜਾਗ ਲਿਓ ਹੋਰੇ ਮਨਾ ਜਾਗ ਲਿਓ। ਪਰ ਮਨ ਕਦੀ ਕਿਸੇ ਵੇਖਿਆ ਉਹਦੀਆਂ ਉਹਦੇ ਹੱਥ ਪੈਰ ਕਿਵੇਂ ਦੇ ਨੇ, ਕਿਵੇਂ ਸੌਂਦਾ, ਉਹਦਾ ਸਰੀਰ ਹੀ ਨਹੀਂ ਸੌਂਦਾ ਕਿਵੇਂ ਹੈ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਆਪਾਂ ਇੱਥੇ ਬੈਠੇ ਹੋਏ ਹਾਂ, ਹੁਣ ਮਨ ਸੁਚੇਤ ਇੱਥੇ ਹਾਜ਼ਰ ਹੈ, ਇੱਥੇ ਹਾਜ਼ਰ ਹੈ, ਮਨ ਹੁਣ ਜਾਗਿਆ ਹੈ ਇਸ ਵਕਤ। ਸਾਡੇ ਆਲੇ ਦੁਆਲੇ ਜੋ ਕੁਝ ਹੋ ਰਿਹਾ ਉਹਦੇ ਲਈ ਮਨ ਜਾਗਿਆ ਹੈ। ਪਰ ਤੁਸੀਂ ਵੇਖੋਗੇ ਇੱਥੋਂ ਵਿੱਚੋਂ ਹੀ ਨਿਕਲ ਕੇ ਕਦੀ ਮੋਬਾਈਲ ਨੂੰ ਵੇਖਣ ਲੱਗ ਪਏਗਾ, ਕਦੀ ਬਾਹਰ ਧਿਆਨ ਚਲਾ ਜਾਏਗਾ, ਕਦੀ ਇੱਧਰ ਰੁਮਾਲੇ ਦਾ ਰੰਗ, ਇਹ ਸੌਂ ਗਿਆ ਸਮਝੋ ਉੱਥੇ ਨੀਂਦ ਆ ਗਈ। ਇਹਨੂੰ ਨੀਂਦ ਕਹਿੰਦੇ, ਖਿਆਲ ਆਏ ਨਹੀਂ ਤੇ ਮਨ ਸੁੱਤਾ ਨਹੀਂ, ਹੋਰ ਕੋਈ ਜਾਗਣਾ ਸੌਣਾ ਨਹੀਂ। ਜਾਗਣ ਦਾ ਮਤਲਬ ਇੱਥੇ ਹਾਜ਼ਰ, ਜਿੱਥੇ ਹੁਣ ਅਸੀਂ ਖੜੇ ਹਾਂ ਇੱਥੇ ਹਾਜ਼ਰ। ਗੁਰੂ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਨੂੰ ਜਿਸ ਵੇਲੇ ਸੁਲਤਾਨਪੁਰ ਵਿੱਚ ਉਸ ਦੌਲਤ ਖਾਨ ਨਵਾਬ ਨੇ ਕਿਹਾ ਸੀ ਵੀ ਜੇ ਹਿੰਦੂ ਤੇ ਮੁਸਲਮਾਨ ਇੱਕੋ ਜਿਹੇ ਨੇ ਫਿਰ ਨਮਾਜ਼ ਪੜ੍ਹੋ ਜਾ ਕੇ ਮਸੀਤ ਵਿੱਚ। ਗੁਰੂ ਸਾਹਿਬ ਕਹਿੰਦੇ ਚਲੋ, ਸਾਰੇ ਲੋਕ ਇਕੱਠੇ ਹੋ ਗਏ, ਮਸੀਤ ਭਰੀ ਗਈ, ਮਸੀਤ ਤਾਂ ਭਰੀ ਗਈ। ਉਹ ਵੀ ਆਏ ਜਿਹੜੇ ਸਾਰੀ ਉਮਰ ਮਸੀਤ ਵਿੱਚ ਨਹੀਂ ਸੀ ਆਏ, ਕਿਉਂਕਿ ਉਹਨਾਂ ਨੇ ਸੋਚਿਆ ਵੀ ਇੱਕ ਜਿਹੜਾ ਮੁਸਲਮਾਨ ਨਹੀਂ ਯਾਨੀ ਕਿ ਗੁਰੂ ਨਾਨਕ ਸਾਹਿਬ ਉਹ ਅੱਜ ਮਸੀਤ ਵਿੱਚ ਆ ਗਏ ਤੇ ਮੁਸਲਮਾਨ ਬਣ ਗਏ। ਜਦੋਂ ਜਾ ਰਹੇ ਸਨ ਰਾਹ ਵਿੱਚ ਇੱਕ ਤੋਂ ਮਿਲੇ ਜੀ, ਉਹਨਾਂ ਨੇ ਕਿਹਾ ਤੁਹਾਨੂੰ ਪਤਾ ਨਹੀਂ ਤੁਸੀਂ ਮਸੀਤ ਵਿੱਚ ਚੱਲੇ ਹੋ? ਕਹਿੰਦੇ ਹਾਂ। ਕਹਿੰਦੇ ਮੁਸਲਮਾਨ ਬਣ ਜਾਓਗੇ? ਗੁਰੂ ਸਾਹਿਬ ਨੇ ਮੁਸਕਾ ਕੇ ਕਿਹਾ ਜਿੰਨੇ ਰੋਜ਼ ਮਸੀਤ ਵਿੱਚ ਜਾਂਦੇ ਮੁਸਲਮਾਨ ਬਣੇ? ਨਹੀਂ ਬਣੇ, ਕਿੱਥੇ ਬਣੇ, ਜਾਣ ਨਾਲ ਵੀ ਕਦੀ ਕੋਈ ਬਣਦਾ? ਜਾਣ ਨਾਲ ਨਹੀਂ ਬਣੇਗਾ। ਅੱਜ ਮੈਂ ਇਹਨਾਂ ਨੂੰ ਕੁਝ ਦੱਸਣਾ ਵੀ ਮੁਸਲਮਾਨ ਕਿਹੜੀ ਚੀਜ਼ ਨਾਲ ਬਣਦਾ, ਸਿੱਖ ਕਿਹੜੀ ਚੀਜ਼ ਨਾਲ ਬਣਦਾ, ਹਿੰਦੂ ਕਾਹਦੇ ਨਾਲ ਬਣਦਾ। ਉੱਥੇ ਗਏ ਤੇ ਜਿਹੜਾ ਸ਼ਾਹੀ ਕਾਜੀ ਸੀ ਮਸੀਤ ਦਾ ਵੱਡਾ, ਦੌਲਤ ਖਾਨ ਨੇ ਸੁਨੇਹਾ ਭੇਜਿਆ ਵੀ ਜਲਦੀ ਆਓ, ਕਿਉਂਕਿ ਬੇਟਾਈਮੀ ਨਮਾਜ਼ ਸੀ, ਇੱਕਦਮ ਪੜ੍ਹਨੀ ਪਈ। ਉਹ ਘਰ ਸੀ ਆਪਣੇ ਤੇ ਘਰ ਉਹਦੇ ਘੋੜੀ ਨੇ ਬੱਚਾ ਦਿੱਤਾ ਸੀ ਛੋਟਾ ਜਿਹਾ, ਉਹ ਛੋਟਾ ਜਿਹਾ ਬੱਚਾ ਬਹੁਤ ਦੌੜਦਾ ਘੋੜੀ ਨੂੰ, ਉਹ ਘਰ ਉਹਨੂੰ ਫੜਦਾ ਸੰਭਾਲਦਾ। ਸੁਨੇਹਾ ਗਿਆ ਤੇ ਦੌਲਤ ਖਾਨ ਦਾ ਵੀ ਕਾਜੀ ਨੂੰ, ਕਿਉਂ ਜਿਹੜਾ ਸ਼ਾਹੀ ਕਾਜੀ ਹੈ ਹੈਡ ਜਿਹੜਾ, ਉਹਨੂੰ ਜਲਦੀ ਬੁਲਾਓ, ਬੜਾ ਵੱਡਾ ਕੰਮ ਹੈ। ਹੁਣ ਨਾ ਤਾਂ ਵਿਚਾਰਾ ਉਧਰੋਂ ਛੱਡਣ ਜੋਗਾ ਤੇ ਨਾ ਕਰਨ ਜੋਗਾ। ਘਰ ਵਾਲੀ ਕਹਿੰਦੀ ਵੀ ਤੁਸੀਂ ਨਾ ਜਾਓ, ਇਹ ਛੋਟਾ ਬੱਚਾ ਹੈ ਤੇ ਖੂਹ ਸੀ ਕੋਲ ਘਰ ਦੇ ਵਿੱਚ, ਪਹਿਲਾਂ ਆਮ ਖੂਹ ਹੁੰਦੇ ਸੀ, ਇਹਨੇ ਖੂਹ ਵਿੱਚ ਛਾਲ ਮਾਰ ਲਿਆ। ਉਹ ਕਹਿੰਦਾ ਵੀ ਹੁਣ ਜੇ ਇਹਨੂੰ ਖੂਹ ਵਿੱਚੋਂ ਬਚਾਉਣਾ ਤੇ ਦੌਲਤ ਖਾਨ ਮੈਨੂੰ ਖੂਹ ਵਿੱਚ ਸਿੱਟ ਦੇਣਾ, ਉਹਨੇ ਹਟਾ ਦੇਣਾ। ਅੱਜ ਕੱਲ੍ਹ ਕਾਜੀ ਇਸਤਰੀ ਰਹਿਣ ਸ਼ੁਰੂ ਤੋਂ ਕਾਜੀ ਹੋ ਗਏ, ਜਥੇਦਾਰ ਹੋ ਗਿਆ, ਇੱਕੋ ਹੀ ਗੱਲ। ਉਹਨਾਂ ਨੂੰ ਜਦੋਂ ਸਿਹਣੇ ਆ ਜਾਣ ਫਲਾਣੇ ਥਾਂ ਤੇ ਫਲਾਣੇ ਮੰਤਰੀ ਦਾ ਸਮਾਗਮ ਹੈ, ਦੂਜੇ ਸਾਰੇ ਛੱਡ ਦੇਣਗੇ, ਉੱਥੇ ਜਾਣਗੇ ਸਭ ਤੋਂ ਪਹਿਲਾਂ। ਉਹ ਕਹਿੰਦਾ ਵੀ ਇਹਨੂੰ ਤੇ ਖੂਹ ਵਿੱਚੋਂ ਬਚਾ ਲਾਂਗਾ, ਮੈਨੂੰ ਕੌਣ ਬਚਾਏਗਾ ਜੇ ਨਾ ਗਿਆ? ਜਾਣਾ ਪਿਆ ਤੇ ਗੁਰੂ ਸਾਹਿਬ ਅੱਗੇ ਖੜੇ ਨੇ ਤੇ ਦੌਲਤ ਖਾਂ ਕਹਿੰਦਾ ਵੀ ਲੇਟ ਹੋ ਗਿਆ ਕਾਜੀ ਸਾਹਿਬ, ਜਲਦੀ ਪੜ੍ਹੋ ਨਮਾਜ਼, ਨਾਨਕ ਆਏ ਨੇ ਮੁਸਲਮਾਨ ਕਰਨਾ, ਮੁਸਲਮਾਨ ਬਣ ਜਾਣਗੇ ਉਹਨਾਂ ਦੇ। ਤੇ ਗੁਰੂ ਸਾਹਿਬ ਖੜੇ ਨੇ ਤੇ ਕਾਜੀ ਨੇ ਨਮਾਜ਼ ਪੜ੍ਹੀ। ਹੁਣ ਧਿਆਨ ਤੇ ਉੱਥੇ ਸੀ ਜਿਹੜਾ ਬੱਚਾ ਸੀ, ਉਹ ਬਸ਼ੇਰਾ ਸੀ ਛੋਟਾ ਜਿਹਾ, ਉੱਥੇ ਧਿਆਨ ਸੀ ਵੀ ਉਹਨੇ ਡਿੱਗ ਪੈਣਾ, ਉਹਨੇ ਡਿੱਗ ਪੈਣਾ। ਜਿਹੜੀ ਚੀਜ਼ ਵਿੱਚ ਸੀ ਉੱਥੇ ਮਨ ਗੈਰ ਹਾਜ਼ਰ ਹੋ ਗਿਆ, ਮਨ ਸੌ ਗਿਆ ਨਮਾਜ਼ ਦੇ ਵਿੱਚ, ਮਨ ਉੱਥੇ ਜਾਗਿਆ ਹੋਇਆ ਘਰ ਵਿੱਚ। ਤੇ ਜਦੋਂ ਉਹਨੇ ਕਾਜੀ ਨੇ ਨਮਾਜ਼ ਪੜ੍ਹੀ ਤੇ ਉਹਨੇ ਸਿਜਦਾ ਕੀਤਾ, ਸਾਰਿਆਂ ਕਰਤਾ ਗੁਰੂ ਸਾਹਿਬ ਨੇ ਨਹੀਂ ਕੀਤਾ ਸਿਜਦਾ, ਕਹਿੰਦੇ ਮੱਥਾ ਟੇਕ। ਉਹਨੂੰ ਬੜਾ ਕ੍ਰੋਧ ਆਇਆ, ਕਹਿਣ ਲੱਗੇ ਮਹਾਰਾਜ ਤੁਸੀਂ ਝੁਕੇ ਨਹੀਂ, ਸਾਡੇ ਧਰਮ ਨੂੰ ਮਖੌਲ ਕੀਤਾ। ਕਹਿਣ ਲੱਗੇ ਤੁਹਾਡਾ ਧਰਮ ਹੋਵੇ ਤੇ ਮੈਂ ਬਾਅਦ ਵਿੱਚ ਮਖੌਲ ਕਰਾਂਗਾ, ਨਾ ਧਰਮ ਤੇ ਇੱਥੇ ਆਈ ਕੋਈ ਨਹੀਂ। ਕਹਿੰਦੇ ਕੀ ਗੱਲ? ਕਹਿੰਦੇ ਜਾ ਪਹਿਲਾਂ ਆਪਣਾ ਬਸ਼ੇਰਾ ਬੰਨ ਗਿਆ, ਫਿਰ ਨਮਾਜ਼ ਪੜ੍ਹੀ, ਜਿਹਨੇ ਨਮਾਜ਼ ਪੜ੍ਹਨੀ ਸੀ ਉਹਦੇ ਉੱਥੇ ਹੁੰਦਾ ਫਿਰਦਾ ਬਾਹਰ, ਤੇਰਾ ਸਰੀਰ ਖੜਾ ਇੱਥੇ, ਤੇਰਾ ਖੜਾ, ਤੇਰਾ ਮਨ ਇੱਥੇ ਸੁੱਧਾ ਹੋਇਆ, ਗੈਰ ਹਾਜ਼ਰ ਹੈ। ਇਸ ਕਰਕੇ ਇਕੱਲੇ ਕਾਜੀ ਨੂੰ ਉਪਦੇਸ਼ ਨਹੀਂ ਹੈ, ਮਛੇਰਾ ਅਸੀਂ ਵੀ ਕੋਈ ਨਹੀਂ ਬਣ ਕੇ ਆਉਂਦੇ ਗੁਰਦੁਆਰੇ ਵਿੱਚ, ਸਾਡੇ ਮਛੇਰੇ ਖੁੱਲ੍ਹੇ ਫਿਰਦੇ ਨੇ।
ਹੋਰ ਨਾ ਖੁੱਲੇ ਹਨ ਮੋਬਾਈਲ ਤੇ ਖੋਲ ਕੇ ਲਿਆਉਂਦੇ ਨਾਲੇ ਬਸ਼ੇਰੇ ਨੇ ਹੋਰ ਕੀ ਨੇ ਇਹ ਕੀ ਹੈ ਉਹ ਜੋ ਕੁਝ ਚੁੱਕੀ ਫਿਰਦੇ ਹਾਂ ਸਾਰੇ ਪ੍ਰਬੰਧਕ ਸਾਰੇ ਵਿਆਖਿਆਕਾਰ ਕਹਿ ਕਹਿ ਕੇ ਥੱਕ ਗਏ ਨੇ ਵੀ ਇਸ ਬਿਮਾਰੀ ਨੂੰ ਬਾਹਰ ਰੱਖ ਕੇ ਆਓ ਜਾਂ ਇਹਨੂੰ ਬੰਦ ਕਰ ਦਿਓ ਵੀ ਇਹ ਦੁਬਦਾ ਪਾਉਂਦੀ ਪਰ ਨਹੀਂ ਇਹ ਮਤ ਸਮਝਣਾ ਵੀ ਕਾਜੀ ਦਾ ਬਸ਼ੇਰਾ ਖੂਹ ਵਿੱਚ ਡਿੱਗਦਾ ਸੀ ਬਸ਼ੇਰੇ ਸਾਡੇ ਵੀ ਖੂਹ ਵਿੱਚ ਡਿੱਗਦੇ ਨੇ ਸਾਡੇ ਵੀ ਮੋਬਾਈਲ ਇੱਕ ਥਾਂ ਤੇ ਮੈਂ ਕਥਾ ਕਰਨ ਗਿਆ ਉੱਥੇ ਸਾਰੇ ਲੈ ਕੇ ਬੈਠੇ ਇਸ ਤਰ੍ਹਾਂ ਕਰੇ ਜਨ ਮੈਂ ਬੇਨਤੀ ਕੀਤੀ ਵਿੱਚ ਮੈਂ ਕਿਹਾ ਵੀ ਮੈਂ ਤੁਸੀਂ ਮੈਨੂੰ ਵੇਖ ਰਹੇ ਹੋ ਨਾ ਤੁਹਾਡੇ ਸਾਹਮਣੇ ਬੈਠੇ ਕਹਿੰਦੇ ਹਾਂ ਤੇ ਮੈਂ ਕਿਹਾ ਵੀ ਨਾਲੋਂ ਨਾਲ ਇਹ ਕੀ ਕਰਦੇ ਹੋ ਕਹਿੰਦੇ ਨਾਲੋਂ ਨਾਲ ਕਥਾ ਭੇਜ ਰਹੇ ਹਾਂ ਦੂਰ ਦੂਰ ਨਾਲੋਂ ਨਾਲ ਜੋ ਕੋਈ ਤੁਸੀਂ ਕਹਿੰਦੇ ਹੋ ਲਿਖ ਲਿਖ ਕੇ ਵਟਸਐਪ ਤੇ ਭੇਜੀ ਜਾਂਦੇ ਮੈਂ ਕਿਹਾ ਤੁਸੀਂ ਕਿਰਪਾ ਕਰੋ ਪਹਿਲਾਂ ਆਪ ਸੁਣ ਲਓ ਫਿਰ ਕਿਸੇ ਨੂੰ ਭੇਜਣਾ ਪਹਿਲਾਂ ਆਪ ਸੁਣ ਲਓ ਲੋਕਣ ਰਾਮ ਖਿਲਾਉਣਾ ਜਾਣਾ ਇਹਨੂੰ ਖੇਡ ਸਮਝਿਆ ਧਰਮ ਸਾਰੇ ਸੰਸਾਰ ਨੇ ਔਰ ਸਤਿਗੁਰੂ ਨੇ ਜਦੋਂ ਨਮਾਜ਼ ਨਾ ਪੜ੍ਹੀ ਗੁੱਸੇ ਵਿੱਚ ਆ ਗਿਆ ਕਾਜੀ ਤੇ ਦੌਲਤ ਖਾਂ ਦੋਵੇਂ ਕਹਿੰਦੇ ਮਹਾਰਾਜ ਤੁਸੀਂ ਨਮਾਜ਼ ਨਹੀਂ ਪੜ੍ਹੀ ਹਜ਼ੂਰ ਕਹਿੰਦੇ ਨਮਾਜ਼ ਪੜ੍ਹਨੀ ਸੀ ਤੇਰੇ ਮਨ ਨੇ ਮਨ ਤਾਂ ਸੁੱਤਾ ਹੋਇਆ ਇੱਥੇ ਗੈਰ ਹਾਜ਼ਰ ਤੇਰੀ ਮਸੀਤ ਵਿੱਚ ਮਨ ਹੈ ਹੀ ਨਹੀਂ ਨਮਾਜ਼ ਵਿੱਚ ਤਾਂ ਦੌਲਤ ਖਾਂ ਪੁੱਛਦਾ ਵੀ ਹੋਰ ਕਿੱਥੇ ਇਹਦਾ ਮਨ ਕਿਉਂਕਿ ਸਤਿਗੁਰੂ ਤਾਂ ਅੰਤਰ ਜਾਮੀ ਨੇ ਨਾ ਸਾਨੂੰ ਕਈ ਵਾਰੀ ਭੁਲੇਖਾ ਲੱਗ ਜਾਂਦਾ ਵੀ ਗੁਰੂ ਆਮ ਹੈ ਕਹਿਣ ਲੱਗੇ ਦੌਲਤ ਖਾਂ ਇਹਦਾ ਮਨ ਸੁੱਤਾ ਹੋਇਆ ਸੁੱਤੇ ਮਨ ਨਾਲ ਨਮਾਜ਼ ਨਹੀਂ ਪੜ੍ਹੀ ਜਾਂਦੀ ਕਹਿੰਦੇ ਕਿਵੇਂ ਸੁੱਤਾ ਹੈ ਕਹਿੰਦੇ ਗੈਰ ਹਾਜ਼ਰ ਹੈ ਗੈਰ ਹਾਜ਼ਰ ਕਿਵੇਂ ਕਹਿੰਦੇ ਘਰ ਫਿਰਦਾ ਜਿੱਥੇ ਇਹਦਾ ਉਹ ਛੋਟਾ ਜਿਹਾ ਬੱਚਾ ਉਹਦੇ ਧਿਆਨ ਵਿੱਚ ਹੈ ਕਾਜੀ ਨੂੰ ਪਤਾ ਲੱਗ ਗਿਆ ਵੀ ਗੱਲ ਤੇ ਹੈ ਉਹ ਚੁੱਪ ਕਰ ਗਿਆ ਕਿਉਂਕਿ ਉਹਨੂੰ ਪਤਾ ਸੀ ਜੇ ਕੋਈ ਬੋਲਿਆ ਕਿਤੇ ਹੋਰ ਨਾ ਕੋਈ ਦੱਸ ਦੇ ਕਿਉਂਕਿ ਕੰਮ ਹੋਰ ਵੀ ਬੜੇ ਹੁੰਦੇ ਨੇ ਵਿੱਚ ਦੌਲਤ ਖਾਂ ਕਹਿੰਦਾ ਜੀ ਬੋਲਦੇ ਨੀ ਜਵਾਬ ਕਿਉਂ ਕਹਿੰਦੇ ਬੋਲਾਂ ਕਿ ਬਾਬੇ ਨੇ ਤੁਹਾਨੂੰ ਗਰਦਨ ਤੋਂ ਪੜ ਲਿਆ ਫਿਰ ਦੌਲਤ ਖਾਂ ਨੇ ਕਿਹਾ ਜੀ ਮੈਂ ਮੇਰੇ ਨਾਲ ਪੜ ਲੈਂਦੇ ਕਹਿੰਦੇ ਤੂੰ ਕਿਹੜਾ ਇੱਥੇ ਸੀ ਤੇਰਾ ਵੀ ਮਨ ਸੁੱਤਾ ਤੂੰ ਕਾਬਲ ਦੀ ਮੰਡੀ ਵਿੱਚ ਘੋੜੇ ਖਰੀਦਦਾ ਫਿਰਦਾ ਸੀ ਉੱਥੇ ਗਿਆ ਸੀ ਮਨ ਸੌਣ ਦੇ ਅਰਥ ਨੇ ਗੈਰ ਹਾਜ਼ਰ ਹੋ ਜਾਣਾ ਇੱਥੋਂ ਪਾਸੇ ਹੋ ਜਾਣਾ ਇਹ ਇੱਕ ਸਭ ਤੋਂ ਕੀਮਤੀ ਚੀਜ਼ ਹੈ ਦੁਨੀਆਂ ਦੀ ਕੱਲ ਇਹਦੇ ਬਾਰੇ ਬੇਨਤੀ ਕੀਤੀ ਸੀ ਜਿੱਦਣ ਇਹ ਗੁਰੂ ਦੀ ਕਿਰਪਾ ਦੇ ਨਾਲ ਟਿਕਣਾ ਸ਼ੁਰੂ ਹੋ ਜਾਂਦਾ ਹੈ ਗੁਰੂ ਕੇ ਸ਼ਬਦ ਵਿੱਚ ਜਦੋਂ ਮਨ ਟਿਕ ਜਾਂਦਾ ਖਿਆਲਾਂ ਵਿੱਚ ਘੱਟ ਪੈਂਦਾ ਇੱਕੋ ਦਮ ਨਹੀਂ ਹੋਏਗਾ ਇਹ ਨਾ ਇਸ ਨੂੰ ਬਹੁਤਾ ਜ਼ੋਰ ਨਾਲ ਰੋਕਣਾ ਚਾਹੀਦਾ ਕੀਰਤਨ ਤਾਂ ਦਿੱਤਾ ਗੁਰੂ ਸਾਹਿਬ ਨੇ ਬਈ ਸਾਜ਼ ਨਾਲ ਵੱਜਦੇ ਨੇ ਜਿੰਨਾ ਕੁ ਮਨ ਵਿਚਾਰ ਵਿੱਚ ਲੱਗੇ ਉਹਨਾਂ ਵਿਚਾਰ ਵਿੱਚ ਚੱਲਦਾ ਰਹੇ ਬਾਕੀ ਸਾਜ਼ਾਂ ਦੇ ਵਿੱਚ ਫਸਿਆ ਰਹੇ ਇਕਾਗਰ ਤਾਂ ਕਰਕੇ ਕੀਰਤਨ ਕੀਤਾ ਦਿੱਤਾ ਸਤਿਗੁਰੂ ਨੇ ਔਰ ਇਹਨੂੰ ਹੀ ਇਹ ਦੇ ਕੇ ਹੀ ਏਡੇ ਏਡੇ ਵੱਡੇ ਭਗਤ ਜਿਹੜੇ ਨੇ ਜਿਹੜਾ ਰੱਬ ਕਦੀ ਕਿਸੇ ਨੇ ਵੇਖਿਆ ਨਹੀਂ ਕਬੀਰ ਜੀ ਕਹਿੰਦੇ ਮੈਂ ਇਹ ਦਿੱਤਾ ਉਹਨੂੰ ਤੇ ਉਹਨੂੰ ਮੁੱਲ ਖਰੀਦ ਲਿਆ ਪਰਮਾਤਮਾ ਨਹੀਂ ਤੇ ਉਹਨੂੰ ਕੋਈ ਖਰੀਦ ਨਹੀਂ ਸਕਦਾ ਇਸ ਲਈ ਕਬੀਰ ਜੀ ਕਹਿੰਦੇ ਪਿਆਰ ਨਾਲ ਸਾਰਿਆਂ ਨੇ ਬੋਲਣਾ ਮਨ ਦੇ ਰਾਮ ਲਿਆ ਹੈ ਮੋਲ ਮਨ ਦੇ ਰਾਮ ਲਿਆ ਹੈ ਮੋਲ ਮਨ ਦੇ ਰਾਮ ਇੱਕ ਇਹਨੂੰ ਇਕਾਗਰ ਕਰਨ ਦਾ ਇਹ ਵੀ ਤਰੀਕਾ ਜਦੋਂ ਅਸੀਂ ਪੂਰੀ ਤਰ੍ਹਾਂ ਬੋਲਦੇ ਨੇ ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ ਵੀ ਗਾਵੈ ਉਹ ਤਾਣ ਜਪਜੀ ਸਾਹਿਬ ਦੀਆਂ ਪਹਿਲੀਆਂ ਪੌੜੀਆਂ ਕਹਿੰਦੇ ਜ਼ੋਰ ਨਾਲ ਬੋਲ ਪਹਿਲਾਂ ਪਹਿਲਾਂ ਇਹਦੇ ਨਾਲ ਇੱਕ ਤੇ ਦਲਿੱਤਰ ਘਟੇਗਾ ਪੂਰੇ ਜ਼ੋਰ ਨਾਲ ਬੋਲਣਾ ਸਾਰੀ ਆਵਾਜ਼ ਆ ਜਦੋਂ ਤੁਸੀਂ ਵੇਖੋ ਆਦਮੀ ਆਪਣੇ ਤੋਂ ਉੱਠ ਕੇ ਜਾਵਾਂਗੇ ਲੰਗਰ ਵਿੱਚ ਬੋਲੀਏ ਤੇ ਉੱਤੇ ਆਵਾਜ਼ ਆਉਂਦੀ ਉਹ ਆਵਾਜ਼ ਕਿੱਥੇ ਚਲੀ ਗਈ ਇੱਥੇ ਇੰਨੀ ਤੇਜ਼ ਕਿੱਥੋਂ ਆ ਗਈ ਤੁਸੀਂ ਬਾਹਰ ਜਾ ਕੇ ਦੋ ਸਿੰਘ ਗੱਲਾਂ ਕਰਦੇ ਨੇ ਤੇ ਸਟੇਜ ਤੇ ਆਵਾਜ਼ ਆਉਂਦੀ ਉਹਨਾਂ ਦੀ ਪਰ ਇੱਥੋਂ ਬਾਹਰ ਕਿਉਂ ਨਹੀਂ ਜਾਂਦੀ ਇੱਥੇ ਮਨ ਪੂਰੀ ਤਰ੍ਹਾਂ ਰਾਜੀ ਨਹੀਂ ਹੁੰਦਾ ਜਦੋਂ ਪੂਰੀ ਜ਼ੋਰ ਨਾਲ ਬੋਲੇਗਾ ਤਾਂ ਇਹਦਾ ਉਦਾਹਰਣ ਦਿੱਤਾ ਗਿਆ ਜਿਵੇਂ ਪੰਛੀ ਜਿੰਨੇ ਮਰਜ਼ੀ ਉੱਡਦੇ ਰਹਿਣ ਪਰ ਜਦੋਂ ਮੋਹਲੇ ਧਾਰ ਬਾਰਿਸ਼ ਪੈਂਦੀ ਤਾਂ ਪੰਛੀਆਂ ਤੋਂ ਉੱਡਿਆ ਨਹੀਂ ਜਾਂਦਾ ਇਸੇ ਤਰ੍ਹਾਂ ਸਾਡੇ ਖਿਆਲ ਭਾਵੇਂ ਕਿੰਨੇ ਉੱਡਦੇ ਹੋਣ ਜਦੋਂ ਤੁਸੀਂ ਜ਼ੋਰ ਦੀ ਬੋਲਦੇ ਹੋ ਖਿਆਲਾਂ ਤੋਂ ਉੱਡੇ ਨਹੀਂ ਜਾਂਦਾ ਟਿਕਣੇ ਸ਼ੁਰੂ ਹੋ ਜਾਂਦੇ ਜਿਵੇਂ ਤੇਜ ਮੀਂਹ ਪੈਣ ਨਾਲ ਪੰਛੀ ਟਿਕ ਜਾਂਦਾ ਉਹਨੂੰ ਰਾਹ ਨਹੀਂ ਮਿਲਦਾ ਉਹਦੇ ਖੰਭ ਭਿੱਜਦੇ ਨੇ ਤੇਜ ਮੀਂਹ ਵਿੱਚ ਜਦੋਂ ਮਨ ਨਾ ਟਿਕੇ ਉਦੋਂ ਦੋ ਤਰੀਕੇ ਨੇ ਬਾਣੀ ਨੂੰ ਜ਼ੋਰ ਦੀ ਪੜ੍ਹਨਾ ਤੇ ਤੇਜ਼ ਪੜ੍ਹਨਾ
थोड़ी जी स्पीड विच, जिन्नी स्पीड विच मन है उन्नी स्पीड विच, जदों सहज विच आ जाए मन उदों सहज विच कर लैण। इस करके तुसी शरीर बहुत बैठे हो, सारे बोलिया करो प्यार नाल, मन दे राम लिया है मोल, मन दे राम लिया है मोल, मन दे राम लिया है। कंचन स्यो पाई नहीं तोल, कंचन स्यो पाई नहीं तोल, कंचन स्यो पाई नहीं तोल, कंचन स्यो पाई नहीं तोल। मन दे राम लिया है मोल, मन दे राम लिया है मोल, मन जागदा है। हुण तुहाडी पकड़ विच आ गया हैगा कि मन दा सोना ते जागना हजारां शब्द ने गुरु ग्रंथ साहिब विच, उहदे की अर्थ हो सकदे ने। जदों मन किसे काम विचों गैर हाजर हुंदा है तां समझो सौ गया, जदों उत्थे हाजर हुंदा है उदों जाग पिया। और इस तरह गुरु साहिब ने वार वार समझाया बाणी दे विच कि मन नूं हाजर रखना है और मन नूं गुरु ते शंका नहीं करना। ਜਿਵੇਂ ਅੱਜ ਭਾਈ ਗੁਰਦਾਸ ਜੀ ਕਹਿ ਰਹੇ ਨੇ ਇੱਕ ਇੱਕ ਪੰਕਤੀ ਦੇ ਵਿੱਚ ਗੁਰਮੁਖ ਦੀ ਕਰਨੀ, ਗੁਰਸਿੱਖ ਦੇ ਕਰਮ, ਮੈਂ ਜੋ ਕਹਿੰਦਾ ਅੱਗੇ ਚਲਾ ਗਿਆ ਸੀ ਕਿ ਇਹਦੇ ਵਿੱਚ ਪੌੜੀਆਂ ਵਿੱਚ ਇਹ ਕਿਹਾ ਗਿਆ ਵੀ ਸਿੱਖ ਨੇ ਕਰਨਾ ਕੀ ਹੈ। ਅਸੀਂ ਆਮ ਤੌਰ 'ਤੇ ਉਹਨਾਂ ਚੀਜ਼ਾਂ ਨੂੰ ਚੁਣਦੇ ਹਾਂ ਜਿਹੜੀਆਂ ਨਹੀਂ ਕਰਨੀਆਂ। ਸਾਡੇ ਵਿਆਖਿਆਕਾਰ ਵੀ ਉਹਨਾਂ ਚੀਜ਼ਾਂ ਦੀ ਗੱਲ ਕਰਦੇ ਨੇ, ਕਰਨ ਦੀ, ਨਾਮ ਜਪਣ ਦੀ ਕਥਾ। ਤੁਸੀਂ ਕਿਤੇ ਗੁਰੂ ਕਿਰਪਾ ਕਰੇ ਕਿਤੇ ਕੋਈ 200-400 ਵਿੱਚੋਂ ਸਿੰਘ ਜਿਨ੍ਹਾਂ 'ਤੇ ਮਹਾਰਾਜ ਕਰਾਉਣ ਹੋਵੇ, ਨਹੀਂ ਤਾਂ ਜਿਹੜੀਆਂ ਨਹੀਂ ਚੀਜ਼ਾਂ ਬਸ ਪੰਡਿਤ ਨੂੰ ਵਿੱਚ ਘਸੀਟੀ ਪਿੜਾ ਫਿਰਾਂਗੇ, ਕਦੀ ਕਾਜੀ ਨੂੰ ਕਦੀ ਕੁਝ। ਤਾਂ ਗੁਰੂ ਸਾਹਿਬ ਨੇ ਕਰਨ ਲਈ ਵੀ ਕਿਹਾ, ਨਾ ਕਰਨ ਲਈ ਬਾਅਦ ਵਿੱਚ ਕਿਹਾ। ਕਹਿੰਦੇ ਪਹਿਲਾਂ ਕਹਿੰਦੇ ਕਰ ਤਾਂ ਸਹੀ, ਖੇਤ ਵਾਹੁਣ ਦਾ ਤਾਂ ਹੀ ਫਾਇਦਾ ਹੈ, ਨਦੀਨ ਪੁੱਟਣ ਦਾ ਤਾਂ ਹੀ ਫਾਇਦਾ ਹੈ ਜੇ ਤੂੰ ਬੀਜ ਵੀ ਖਰੀਦ ਕੇ ਲਿਆ। ਉਹਦੇ ਵਿੱਚ ਬੀਜਣਾ ਕੀ ਹੈ? ਕੱਲਾ ਨਦੀਨ ਹੀ ਤੂੰ ਕੱਢੀ ਜਾਏਗਾ, ਕੱਲੀ ਜ਼ਮੀਨ ਵਾਹੀ ਜਾਏਗਾ। ਇਹ ਨਹੀਂ ਕਰਨਾ, ਇਹ ਨਹੀਂ ਕਰਨਾ ਚੰਗੀ ਗੱਲ। ਮੈਂ ਇੱਕ ਥਾਂ 'ਤੇ ਵਿਚਾਰ ਕਰਨ ਲਈ ਗਿਆ, ਉੱਥੇ ਬਹੁਤ ਵੱਡਾ ਬੋਰਡ ਲੱਗਾ ਹੋਇਆ ਸੀ ਗੁਰਦੁਆਰੇ ਦੇ ਸਾਹਮਣੇ, ਚੰਡੀਗੜ੍ਹ ਦੀ ਗੱਲ। ਉਸ ਬੋਰਡ ਦੇ ਉੱਤੇ 10 ਚੀਜ਼ਾਂ ਲਿਖੀਆਂ ਹੋਈਆਂ, ਸਿੱਖ ਨੇ ਮੂਰਤੀ ਪੂਜਾ ਨਹੀਂ ਕਰਨੀ, ਸਿੱਖ ਨੇ ਵਰਤ ਨਹੀਂ ਰੱਖਣਾ, ਸਿੱਖ ਨੇ ਤੀਰਥਾਂ 'ਤੇ ਵਿਸ਼ਵਾਸ ਨਹੀਂ ਕਰਨਾ, ਸਿੱਖ ਨੇ ਜੋਤਸ਼ੀਆਂ 'ਤੇ ਵਿਸ਼ਵਾਸ ਨਹੀਂ ਕਰਨਾ, ਸਿੱਖ ਨੇ ਆ ਹੋਰ ਕਿੰਨਾ ਕੁਝ, ਕਬਰਾਂ ਨੂੰ ਨਹੀਂ ਪੂਜਣਾ, ਮੜੀਆਂ 'ਤੇ ਦੀਵੇ ਨਹੀਂ ਜਗਾਉਣੇ, ਸ਼ਰਾਧ ਨਹੀਂ ਕਰਨੇ। ਇਹ 10 ਥਾਂ ਲਿਖੇ, ਮੈਂ ਉਹ ਪੜ੍ਹਦਾ ਰਿਹਾ। ਅਤੇ ਜਿਹੜਾ ਗੁਰੂ ਕਾ ਸਿੱਖ ਸੀ ਮੈਨੂੰ ਕਹਿੰਦਾ, ਮੇਰੇ ਨਾਲ ਉੱਥੋਂ ਦਾ ਪ੍ਰਬੰਧਕ ਕਹਿਣ ਲੱਗਾ, ਇਹ ਵਧੀਆ ਲੱਗਾ, ਇਹ ਠੀਕ ਹੈ ਵੀ ਇਹ ਨਹੀਂ ਕਰਨਾ। ਮੈਂ ਕਿਹਾ ਬਿਲਕੁਲ ਠੀਕ, ਇਹ ਸਾਰੀਆਂ ਗੱਲਾਂ ਚੰਗੀਆਂ ਨੇ, ਇਹ ਨਹੀਂ ਕਰਨੀਆਂ। ਬਹੁਤ ਖੁਸ਼ ਹੋਇਆ। ਪਰ ਮੈਂ ਕਿਹਾ ਇੱਕ ਗੱਲ ਚੰਗੀ ਨਹੀਂ, ਤੁਸੀਂ ਸਾਰਾ ਕੁਝ ਇਹ ਲਿਖ ਦਿੱਤਾ ਵੀ ਨਹੀਂ ਕਰਨਾ, ਨਹੀਂ ਕਰਨਾ, ਜੋ ਕੁਝ ਕਰਨਾ ਸੀ ਉਹ ਨਹੀਂ ਲਿਖਿਆ। ਕਹਿੰਦੇ ਉਹ ਵੀ ਹੁੰਦਾ ਕੋਈ? ਮੈਂ ਕਿਹਾ ਇਹ ਤਾਂ ਸਾਡੀ ਬਸ ਬਦਕਿਸਮਤੀ ਹੈ, ਸਾਡੀ ਬਦਕਿਸਮਤੀ ਇੱਥੋਂ ਸ਼ੁਰੂ ਹੁੰਦੀ ਹੈ, ਅਸੀਂ ਜੋ ਕੁਝ ਕਰਨਾ ਉਹਦਾ ਸਾਨੂੰ ਕੋਈ ਪਤਾ ਨਹੀਂ। ਕਹਿੰਦੇ ਉਹ ਕੀ? ਮੈਂ ਕਿਹਾ ਪੁੱਛ ਗੁਰੂ ਗ੍ਰੰਥ ਸਾਹਿਬ ਨੂੰ ਕੀ ਕਰਨਾ, ਪੁੱਛ ਗੁਰੂ ਗ੍ਰੰਥ ਸਾਹਿਬ ਨੂੰ ਕੀ ਕਰਨਾ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਹੁਕਮ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ, ਹੁਕਮ ਦਿੱਤਾ ਵੀ ਆ ਕਰਨਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਜਿੱਥੇ ਜਾ ਕੇ ਕਹਿੰਦੇ ਨੇ ਕਿ ਤੂੰ ਇਹ ਨਹੀਂ ਕਰਨਾ, ਉੱਥੇ ਪਹਿਲਾਂ ਕਹਿੰਦੇ ਤੂੰ ਕੀ ਕਰਨਾ ਹੈ, ਪਹਿਲਾਂ ਇਹ ਕਰਨਾ ਹੈ, ਪੂਰਨ ਜੋਤ ਜਪੈ ਨਿਸ ਬਾਸੁਰ। ਨਿਸ ਬਾਸੁਰ, ਨਿਸ ਦਾ ਮਤਲਬ ਰਾਤ, ਬਾਸੁਰ ਦਾ ਮਤਲਬ ਦਿਨ। ਗੁਰੂ ਕਾ ਸਿੱਖ ਦਿਨੇ ਤੇ ਰਾਤ ਜਿੰਨਾ ਟਾਈਮ ਲੱਗਦਾ ਉਹਨੂੰ ਜਪਦਾ ਹੈ। ਵੈਸੇ ਗੁਰੂ ਸਾਹਿਬ ਨੇ ਰਿਆਇਤ ਦਿੱਤੀ ਹੈ ਵੀ ਤੂੰ ਜੇ ਅੰਮ੍ਰਿਤ ਵੇਲੇ ਥੋੜਾ ਵੀ ਕਰੇਗਾ ਫਿਰ ਆਪਣੇ ਆਪ ਤੇਰੇ ਮਨ ਵਿੱਚ ਟਿਕਿਆ ਰਹੇ। ਪੂਰਨ ਜੋਤ ਜਪੈ ਨਿਸ ਬਾਸੁਰ, ਏਕ ਬਿਨਾ, ਇੱਕ ਤੋਂ ਬਿਨਾ ਮਨ ਨੈਕ ਨਾ ਆਉਂਦਾ, ਮਨ ਦੇ ਵਿੱਚ ਹੋਰ ਖਿਆਲ ਨਾ ਆਉਂਦਾ। ਪੂਰਨ ਪ੍ਰੇਮ ਪ੍ਰਤੀਤ ਸਜੈ, ਹੁਣੇ ਸਾਰੇ ਕੰਮ ਕਰਨ ਲਈ ਨੇ। ਕਹਿੰਦੇ ਜਿਹੜਾ ਤੂੰ ਕਹਿਣਾ ਹੈ
ਉਹਦੇ ਵਿੱਚ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ, ਇੱਕ ਪ੍ਰੇਮ ਤੇ ਇੱਕ ਪ੍ਰਤੀਤ। ਪ੍ਰਤੀਤ ਉਹਨੂੰ ਕਹਿੰਦੇ ਨੇ ਵੀ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਹਦੇ ਵਿੱਚ ਕੋਈ ਜਾਨ ਜਿੰਦ ਹੈ, ਐਵੇਂ ਨਹੀਂ ਕਰ ਰਹੇ। ਇਹ ਸੋਚ ਕੇ ਨਹੀਂ ਕਰਨਾ ਵੀ ਪਤਾ ਨਹੀਂ ਕਿਤੇ ਹੈ ਵੀ ਕਿ ਨਹੀਂ, ਜੋ ਕੁਝ ਕਰ ਰਿਹਾ ਪਤਾ ਨਹੀਂ ਕੁਝ ਹੈ ਕਿ ਨਹੀਂ, ਇਹ ਯਕੀਨਨ ਕਰਨਾ ਵੀ ਕੁਝ ਹੈ। ਜੋ ਕੁਝ ਗੁਰੂ ਨੇ ਕਿਹਾ ਸੱਤ ਹੈ, ਪੂਰਨ ਪ੍ਰੇਮ ਪ੍ਰਤੀਤ ਸਜਾ ਹੈ। ਤੇ ਹੁਣ ਅੱਗੇ ਕਿਹਾ ਵੀ ਕੀ ਨਹੀਂ ਕਰਨਾ, ਬਰਤ ਗੋਰ ਮੜੀ ਮੱਠ ਭੂਲ ਨਾ ਮੰਨਣਾ, ਇਹਨਾਂ ਵਰਤਾਂ ਨੂੰ ਮੜੀਆਂ ਨੂੰ ਕਬਰਾਂ ਨੂੰ ਭੁੱਲ ਕੇ ਵੀ ਨਹੀਂ ਮੰਨਣਾ। ਤੀਰਥ ਨਾਮ ਦਇਆ ਤਬ ਸੰਜਮ, ਏਕ ਬਿਨਾ ਨਾ ਏਕ ਪਛਾਣ, ਤੀਰਥਾਂ ਦੇ ਇਸ਼ਨਾਨਾਂ ਤੇ ਭਰੋਸਾ। ਹੁਣ ਇਹ ਚੀਜ਼ਾਂ ਜਦੋਂ ਨਾ ਬਾਅਦ ਵਿੱਚ ਕਿਹਾ, ਪਹਿਲਾਂ ਕਰਨ ਵਾਲੀਆਂ ਕਹੀਆਂ, ਪਰ ਮੈਂ ਤਾਂ ਬੇਨਤੀ ਕਰ ਰਿਹਾ ਸੀ, ਸਾਡੇ ਮਨ ਦੀ ਬਨਾਵਟ ਇਸ ਤਰ੍ਹਾਂ ਦੀ ਹੈ, ਇਹ ਨੈਗੇਟਿਵ ਨੂੰ ਜਲਦੀ ਪਕੜਨਾ ਹੈ, ਉਹਦੇ ਦੁਆਲੇ ਘੁੰਮ ਜਾਂਦਾ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਇਸ ਲਈ ਆ ਵੇਖੋ, ਮੈਂ ਪਿੱਛੇ ਸੁਣਿਆ ਤੇ ਤੁਹਾਡੇ ਕੋਲ ਕਈ ਵਿਚਾਰਕ ਆਏ, ਕਹਿੰਦੇ ਬੜੇ ਲੋਕ ਇਕੱਠੇ ਹੋਏ। ਮੈਂ ਕਿਹਾ ਵੀ ਕੀ ਸੁਣਾਇਆ ਉਹਨਾਂ ਨੇ, ਕਹਿੰਦੇ ਉਹਨਾਂ ਇਹ ਸੁਣਾਇਆ ਵੀ ਆਹ ਨਹੀਂ ਕਰਨਾ, ਪਖੰਡ ਆ, ਕਰਮ ਕਾਂਡ ਆ, ਪਖੰਡ। ਇਹ ਮਨੋਵਿਗਿਆਨ ਹੈ, ਜ਼ਿਆਦਾ ਲੋਕ ਉਹਨੂੰ ਸੁਣਨਗੇ ਜਿੱਥੇ ਇਹ ਕਿਹਾ ਜਾਂਦਾ ਵੀ ਨਹੀਂ ਕਰਨਾ, ਕਿਉਂਕਿ ਉਹਦੇ ਵਿੱਚ ਮਨ ਦਾ ਜਿਹੜਾ ਆਲਸ ਹੈ ਉਹਦੇ ਉੱਤੇ ਸਾਇਨ ਹੁੰਦੇ ਨੇ, ਉਹਨੂੰ ਸਹਾਰਾ ਮਿਲਦਾ ਵੀ ਤੂੰ ਠੀਕ ਹੈ, ਇਹ ਨਹੀਂ ਕਰਨਾ। ਤੇ ਮੈਂ ਕਿਹਾ ਵੀ ਜੇ ਤੁਹਾਨੂੰ ਕਹਿੰਦੇ ਨਾ ਵੀ ਆਹ ਕਰਨਾ ਹੈ, ਸਵੇਰੇ ਉੱਠੀ ਅੰਮ੍ਰਿਤ ਵੇਲੇ ਪੜ੍ਹੀ ਜਪਜੀ ਸਾਹਿਬ, ਪੜ੍ਹੀ ਜਾਪ ਸਾਹਿਬ, ਫਿਰ ਨਹੀਂ ਸੀ ਤੁਸੀਂ ਇਕੱਠੇ ਹੋਣਾ। ਜਿਹੜੀ ਚੀਜ਼ ਜਿਹੜਾ ਸਮਾਜ ਬ੍ਰਾਹਮਣ ਨੇ ਪੈਦਾ ਕੀਤਾ ਸੀ ਨਾ, ਬ੍ਰਾਹਮਣ ਵੀ ਕਹਿੰਦਾ ਸੀ ਵੇਦ ਮੈਂ ਪੜ੍ਹਾਂਗਾ ਤੇ ਕੰਮ ਤੁਹਾਡਾ ਹੋਵੇਗਾ, ਉਹ ਇਹ ਬ੍ਰਾਹਮਣ ਕਰ ਰਹੇ ਨੇ, ਉਹ ਬੋਧੀ ਵਾਲੇ ਸਨ, ਅਸੀਂ ਪੱਗ ਬੰਨ ਲਈ, ਫਰਕ ਇੰਨਾ ਕੁ ਪੈ ਗਿਆ ਹੈ, ਉਹ ਹੀ ਮੁੜ ਕੇ ਆ ਗਿਆ। ਸਤਿਗੁਰੂ ਨੇ ਕਿਹਾ ਵਾਰ ਵਾਰ ਬਾਣੀ ਵਿੱਚ ਕਿਹਾ, ਮੁਸ਼ਕਤ ਜਿੰਨੇ ਨਾਮ ਤੇ ਆਇਆ ਗਏ, ਮੁਸ਼ਕਤ ਕਾਲ, ਮੁਸ਼ਕਤ ਦਾ ਉੱਥੇ ਮਿਹਨਤ ਹੈ, ਘਾਲ ਘਲਣੀ, ਨਾਨਕ ਤੇ ਮੁੱਖ ਉਜਲੇ ਕੀਤੀ ਛੁੱਟੀ ਨਾਲ। ਇਸ ਕਰਕੇ ਦੋ ਜਿਹੜੀਆਂ ਸਥਿਤੀਆਂ ਨੇ, ਕਰਨਾ ਤੇ ਨਾ ਕਰਨਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਗੁਰੂ ਕਾ ਸਿੱਖ ਇਹਨਾਂ ਨੂੰ ਨਾ ਮੰਨੇਗਾ, ਜਿਹੜੇ ਫੋਕੇ ਕਰਮ ਨੇ, ਦੁਬਧਾ ਵਿੱਚ ਪਾਉਣ ਵਾਲੇ ਕੁਬੁੱਧ ਕਰਮ ਨੇ, ਜਿਹਨਾਂ ਦਾ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਆਦਮੀ ਨੂੰ ਜੜ ਬਣਾਉਂਦੀਆਂ ਨੇ, ਜਿਉਂਦਾ ਨਹੀਂ ਕਰਦੀਆਂ। ਤੇ ਜਦੋਂ ਉਸ ਵਾਹਿਗੁਰੂ ਦਾ ਨਾਮ ਜਪੇਗਾ ਨਾ, ਗੁਰੂ ਦੇ ਹੁਕਮ ਤੇ ਤੁਰੇਗਾ, ਫਿਰ ਅਖੀਰਲੀ ਪੰਕਤੀ ਕਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਕਹਿਣ ਲੱਗੇ ਜਦੋਂ ਇਹ ਕਰ ਲਿਆ, ਪੂਰਨ ਜੋਤ ਜਗੈ ਘੱਟ ਮੈਂ, ਘੱਟ ਦੇ ਅਰਥ ਨਹੀਂ ਹਿਲਦਾ, ਘੱਟ ਦੇ ਅਰਥ ਗਲਾ ਵੀ ਕੀਤਾ ਹੈ। ਉਸ ਆਦਮੀ ਦੇ, ਉਸ ਮਨੁੱਖ ਦੇ ਜੀਵਨ ਵਿੱਚ ਪੂਰੀ ਜੋਤ ਗੁਰੂ ਕੇ ਸ਼ਬਦ ਦਾ ਪ੍ਰਕਾਸ਼ ਹੋ ਗਈ। ਤੇ ਫਿਰ ਉਹਨੂੰ ਕਿਹਾ ਵੀ ਤਬ ਖਾਲਸ ਤਾਹੇ ਨਖਾਲਸ ਜਾਣਾ, ਉਦੋਂ ਖਾਲਸਾ ਬਣਿਆ, ਅਜੇ ਅੰਮ੍ਰਿਤ ਛਕਿਆ ਸੀ ਉਦੋਂ ਤੇ ਖਾਲਸੇ ਦੇ ਰਾਹ ਤੇ ਤੁਰਿਆ ਸੀ, ਅਜੇ ਬਣਿਆ ਨਹੀਂ ਸੀ, ਉਦੋਂ ਤੁਰ ਕੇ ਪਹੁੰਚਣਾ ਸੀ। ਜਿਵੇਂ ਬ੍ਰਾਹਮਣਾਂ ਨੇ ਕਹਿ ਦਿੱਤਾ ਸੀ, ਗੁਰੂ ਸਾਹਿਬ ਕਹਿੰਦੇ ਧੱਕੇ ਨਾਲ ਪਾ ਕੇ ਜਨੇਊ ਕਹਿ ਦਿੰਦੇ, ਸਭ ਕੋ ਆਖੇ ਪਾਏ, ਸਭ ਕੋ ਆਖੇ ਪਾਏ, ਪੈ ਗਿਆ ਪੈ ਗਿਆ ਪੈ ਗਿਆ, ਸਾਰਿਆਂ ਨੇ ਕਹਿ ਦਿੱਤਾ ਬਣ ਗਿਆ ਬ੍ਰਾਹਮਣ। ਹਜ਼ੂਰ ਕਹਿੰਦੇ ਬ੍ਰਾਹਮਣ ਥੋੜ੍ਹੀ ਅਜੇ ਬਣਿਆ, ਬ੍ਰਾਹਮਣ ਉਦਣ ਬਣੇਗਾ ਜਿੱਦਣ ਦਇਆ ਕਪਾਲ ਸੰਤੋਖ ਸੂਤ ਜਦ ਗੰਢੀ ਸਤਵਟ, ਇਹ ਗੁਣ ਪੈਦਾ ਹੋਣ। ਸਿੱਖ ਉਦਣ ਖਾਲਸਾ ਨਿਖਾਲਸ ਤਾਂ ਹੋਵੇਗਾ ਪੂਰੀ ਤਰ੍ਹਾਂ, ਜਿਸ ਦਿਨ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਪੂਰਨ ਜੋਤ ਨੂੰ ਜਪ ਕੇ ਤੇ ਆਹ ਨਿਸ਼ੇਧ ਜਿਹੜੇ ਕਰਮ ਨੇ ਇਹਨਾਂ ਨੂੰ ਨਾ ਕਰੇਗਾ, ਇੱਕ ਤੇ ਭਰੋਸਾ ਰੱਖੇਗਾ ਉਹਨੂੰ ਗੁਰੂ ਸਾਹਿਬ। ਅੱਜ ਦੇ ਭਾਈ ਗੁਰਦਾਸ ਜੀ ਇਹਨਾਂ ਲਫ਼ਜ਼ਾਂ ਵਿੱਚ ਕਹਿ ਰਹੇ ਨੇ, ਗੁਰਮੁਖ ਆਪ ਗਵਾਏ ਨਾ ਆਪ ਗਣਾਇਆ। ਹੁਣ ਇਹਦੇ ਵਿੱਚ ਦੋ ਚੀਜ਼ਾਂ ਨੇ, ਗੁਰਮੁਖ ਆਪ ਗਵਾਏ ਦਾ ਮਤਲਬ ਹੈ ਨਿਮਰਤਾ ਧਾਰਨ ਕਰਨੀ, ਜਿਹੜਾ ਵੀ ਕਰਮ ਕੀਤਾ ਹੈ ਉਹਦੇ ਵਿੱਚ ਆਪਣੇ ਆਪ ਨੂੰ ਜਨਾਉਣਾ ਨਹੀਂ। ਪਰ ਇੱਥੇ ਭਾਈ ਗੁਰਦਾਸ ਜੀ ਨੇ ਇੱਕ ਪੌੜੀ ਤੋਂ ਅਗਲੀ ਪੌੜੀ ਇੱਕ ਹੋਰ ਕਹੀ, ਕਹਿੰਦੇ ਵੀ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਵੀ ਬੰਦਾ ਨਿਮਰਤਾ ਧਾਰਨ ਤੇ ਕਰ ਲੈਂਦਾ ਹੈ, ਚੰਗਿਆਈ ਤੇ ਕਰ ਲੈਂਦਾ ਹੈ, ਪਰ ਉਹਨੂੰ ਆਪਣੇ ਅੰਦਰ ਅਕਾਊਂਟ ਕਰ ਲੈਂਦਾ, ਲਿਖ ਲੈਂਦਾ ਵੀ ਮੈਂ ਨਿਮਰਤਾ ਕੀਤੀ। ਇਹ ਦੂਜਾ ਹੋ ਗਿਆ, ਇੱਕ ਹੰਕਾਰ ਇੱਕ ਮਾਣ, ਦੋ ਸ਼ਬਦ ਹੁੰਦੇ। ਹੰਕਾਰ ਬਾਹਰੀ ਹੈ, ਬਾਹਰੋਂ ਚੰਗਾ ਬੋਲਦਾ, ਨਿਰ ਕੇ ਝੁਕਦਾ ਹੈ, ਉਹਨੂੰ ਕਹਿੰਦੇ ਹੰਕਾਰ ਛੱਡ ਦਿੱਤਾ। ਹੁਣ ਸੱਚੇ ਪਾਤਸ਼ਾਹ ਕਹਿੰਦੇ ਤਾਂ ਸੂਖਸ਼ਮ ਅੱਗੇ ਆ ਗਿਆ, ਉਹਨੂੰ ਕਹਿੰਦੇ ਮਾਣ। ਉਹ ਮਾਣ ਇਹ ਹੈ ਵੀ ਮੈਂ ਹੰਕਾਰ ਛੱਡਿਆ,
ਉਹਦੇ ਵਿੱਚ ਮੁਨੀ ਤੇ ਮੁਨਵਰ ਸਾਰੇ ਆ ਗਏ। ਮਾਇਆ ਤਜੀ ਤੋਂ ਕਿਹਾ ਹੋਇਆ ਜੋ ਮਾਣ ਤਜਿਆ ਨਹੀਂ ਜਾਏ। ਮਾਣ ਮੁਨੀ ਮੁਨਵਰ ਗਲੇ ਮਾਣ ਸਭੇ ਕੋ ਖਾਏ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਨੇ ਉਹਨੂੰ ਵੀ ਛੱਡ ਦਿੱਤਾ। ਗੁਰਮੁਖ ਆਪ ਗਵਾਏ ਨਾ ਆਪ ਗਿਣਾਇਆ, ਫਿਰ ਆਪਣੇ ਆਪ ਨੂੰ ਉਹਨਾਂ ਵਿੱਚ ਨਹੀਂ ਗਿਣਿਆ ਕਿ ਮੈਂ ਮਾਣ ਛੱਡਿਆ ਹੋਇਆ, ਹੰਕਾਰ ਛੱਡਿਆ। ਇਹ ਇੱਕ ਗੁਣ ਹੈ ਗੁਰਮੁਖ ਦਾ। ਫਿਰ ਕਹਿੰਦੇ ਦੂਜਾ ਭਾਉ ਮਿਟਾਏ ਇੱਕ ਧਿਆਇਆ। ਧਿਆਇਆ ਜਿਹੜਾ ਸ਼ਬਦ ਹੈ, ਜਿਵੇਂ ਬੋਲਣਾ ਸੰਬੰਧ ਜੀਭ ਨਾਲ, ਜੀਭ ਹੋਵੇ ਤਾਂ ਬੋਲਿਆ ਜਾਂਦਾ ਹੈ, ਧਿਆਇਆ ਤਾਂ ਜਾਂਦਾ ਜੇ ਧਿਆਨ ਹੋਵੇ। ਧਿਆਨ ਨਾਲ ਸੰਬੰਧ ਰੱਖਦਾ ਧਿਆਉਣ। ਗੁਰਮੁਖ ਨੇ ਕਦੀ ਵੀ ਦੂਜਾ ਭਾਉ, ਭਾਉ ਦਾ ਮਤਲਬ ਆਪਣੇ ਗੁਰੂ ਤੇ ਕਦੀ ਵੀ ਬੇਵਿਸ਼ਵਾਸੀ ਨਹੀਂ ਕੀਤੀ, ਸ਼ੰਕਾ ਨਹੀਂ ਕੀਤੀ। ਕਿਉਂਕਿ ਸ਼ੰਕਾ ਇਸ ਤਰ੍ਹਾਂ ਦੀ ਚੀਜ਼ ਹੈ ਕਿ ਤੁਸੀਂ ਇੱਕ ਘੜੇ ਨੂੰ ਭਰੀ ਜਾਓ ਭਰੀ ਜਾਓ, ਦੋ ਦਿਨ ਲਾਓ ਉਹਨੂੰ ਭਰਨ ਤੇ ਥੋੜੀ ਜਿਹੀ ਤਰੇੜ ਆ ਗਈ ਤੇ ਸਾਰਾ ਪਾਣੀ ਡੁੱਲ ਗਿਆ। ਇਹ ਸ਼ੰਕਾ ਇਸ ਤਰ੍ਹਾਂ ਦੀ ਚੀਜ਼ ਆ ਜਾਂਦਾ। ਗੁਰੂ ਸਾਹਿਬ ਨੇ ਆਪਣੇ ਟਾਈਮ ਤੇ ਵਰਤਾ ਕੇ ਵਿਖਾਇਆ ਵੀ ਸ਼ੰਕਾ ਕਿਵੇਂ ਹੁੰਦਾ। ਗੁਰੂ ਕਲਗੀਧਰ ਪਾਤਸ਼ਾਹ ਬਾਹਰ ਮੈਦਾਨ ਵਿੱਚ ਬੈਠੇ ਨੇ, ਸਿੰਘ ਗਤਕਾ ਖੇਡ ਰਹੇ ਨੇ ਅਨੰਦਪੁਰ ਸਾਹਿਬ, ਤਿਆਰੀ ਹੋ ਰਹੀ ਜੰਗ ਦੀ। ਕੋਲ ਬੈਠੇ ਨੇ ਗੁਰੂ ਸਾਹਿਬ ਦੇ ਇੱਕ ਅਨਿੰਨ ਸਿੱਖ ਜਿਨ੍ਹਾਂ ਦਾ ਨਾਮ ਹੈ ਭਾਈ ਰਾਮ ਕੌਰ ਸਿੰਘ, ਬਾਬੇ ਬੁੱਢੇ ਦੀ ਕੁਲ ਵਿੱਚੋਂ ਉੱਚੀ ਅਵਸਥਾ ਵਾਲੇ ਹਨ, ਭਗਤੀ ਮਾਰਗ ਵਾਲੇ। ਤਾਂ ਉੱਥੇ ਬੈਠੇ ਹੋਏ ਤਾਂ ਸਿੰਘ ਜਦੋਂ ਗੱਤਕਾ ਖੇਡਦੇ, ਗੁਰੂ ਸਾਹਿਬ ਹਦਾਇਤਾਂ ਦਿੰਦੇ ਵੀ ਇਸ ਤਰ੍ਹਾਂ ਕਰੋ ਇਸ ਤਰ੍ਹਾਂ ਕਰੋ, ਜਲਦੀ ਕਰੋ ਤਿਆਰੀ ਕਰੋ। ਤੇ ਕਹਿੰਦੇ ਨੇ ਵੀ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਸਰੀਰ ਸੀ ਨਾ, ਹੌਲਾ ਸੀ, ਬਿਲਕੁਲ ਇਕਹਿਰਾ ਸਰੀਰ ਸੀ, ਇੰਨਾ ਵਜਨ ਨਹੀਂ ਸੀ ਸਰੀਰ ਦਾ। ਤੇ ਭਾਈ ਰਾਮ ਕੌਰ ਸਿੰਘ ਕੋਲ ਬੈਠੇ ਨੇ, ਵੇਖੋ ਨੇੜੇ ਰਹਿੰਦੇ ਗੁਰੂ ਦੇ, ਅੰਦਰੋਂ ਸ਼ੰਕਾ ਜਾਗਿਆ। ਸ਼ੰਕਾ ਕੀ ਸੀ? ਵੀ ਗੁਰੂ ਸਾਹਿਬ ਨੇ ਆਹ ਕੁਰਬਾਨਾ ਵਾਲਾ ਕੰਮ ਤੇ ਸ਼ੁਰੂ ਕਰ ਲਿਆ ਤੇ ਸਰੀਰ ਤੇ ਇਹਨਾਂ ਦਾ ਕਮਜ਼ੋਰ ਜਿਹਾ ਹੀ, ਹੌਲਾ ਹੀ, ਇਹ ਕੰਮ ਕਿਵੇਂ ਚੱਲੇਗਾ? ਮਨ ਵਿੱਚ ਖਿਆਲ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਸਰੀਰ ਨੂੰ। ਹੁਣ ਗੁਰੂ ਸਾਹਿਬ ਅੰਤਰ ਜਾਮੀ ਨੇ ਉਹਨਾਂ ਪੜ੍ਹ ਲਿਆ, ਘੱਟ ਘੱਟ ਕੇ ਅੰਤਰ ਕੀ ਜਾਣ, ਵੀ ਭਾਈ ਸਾਹਿਬ ਕੀ ਸੋਚ ਰਹੇ ਨੇ। ਤੇ ਭਾਈ ਰਾਮ ਕੌਰ ਸਿੰਘ ਜੀ ਸੋਚਦੇ ਨੇ ਵੀ ਕੋਈ ਇਹਨਾਂ ਦੇ ਵਾਸਤੇ ਨਾ ਪ੍ਰਬੰਧ ਕਰੀਏ, ਕੋਈ ਘਿਓ ਦਾ ਬਣਵਾ ਬਣਵਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਖੁਰਾਕ ਖਵਾਈਏ ਗੁਰੂ ਗੋਬਿੰਦ ਸਿੰਘ ਨੂੰ, ਤਾਂ ਇਹ ਮੁਕਾਬਲਾ ਕਰਨਗੇ। ਸਤਿਗੁਰੂ ਥੋੜ੍ਹਾ ਜਿਹਾ ਵੇਖ ਕੇ ਹੱਸਦੇ ਨੇ ਵੀ ਕੀ ਸੋਚ ਰਹੇ, ਪਰ ਵੇਖਿਆ ਸ਼ੰਕਾ ਆ ਗਿਆ। ਜਿਹੜਾ ਗੁਰੂ ਸਾਹਿਬ ਦੇ ਹਾਥੀ ਦਾ ਮਹਾਵਤ ਸੀ ਨਾ, ਉਹਨੂੰ ਇਸ਼ਾਰਾ ਕੀਤਾ, ਕਹਿੰਦੇ ਜਾਓ ਹਾਥੀ ਲਿਆਓ, ਅਸੀਂ ਹਾਥੀ ਤੇ ਚੜ੍ਹਨਾ। ਹਾਥੀ ਆ ਗਿਆ। ਜਦੋਂ ਹਾਥੀ ਆਇਆ, ਗੁਰੂ ਸਾਹਿਬ ਉੱਠੇ, ਭਾਈ ਰਾਮ ਕੌਰ ਹੋਰ ਵੀ ਸਿੱਖ ਇਕੱਠੇ ਹੋ ਗਏ। ਹਾਥੀ ਤੇ ਜਦੋਂ ਚੜ੍ਹਨਾ ਹੋਵੇ ਉਹਨੂੰ ਬਿਠਾਉਣਾ ਪੈਂਦਾ ਜ਼ਮੀਨ ਤੇ, ਉਹ ਬਹਿੰਦਾ ਤਾਂ ਚੜਿਆ ਜਾਂਦਾ। ਮਹਾਵਤ ਨੇ ਬਿਠਾ ਦਿੱਤਾ, ਪਰ ਜਦੋਂ ਹਾਥੀ ਬਹਿ ਜਾਂਦਾ ਉਹਦੇ ਉੱਤੇ ਚੜ੍ਹਨ ਵਾਸਤੇ ਵੀ ਥੋੜ੍ਹਾ ਜਿਹਾ ਸਹਾਰਾ ਚਾਹੀਦਾ, ਉੱਚਾ ਹੁੰਦਾ ਇੰਨੀ ਕਿਸੇ ਬੰਦੇ ਦੇ ਮੋਢੇ ਤੇ ਹੱਥ ਰੱਖ ਕੇ ਜਾਂ ਕਿਸੇ ਚੀਜ਼ ਤੇ ਪੈਰ ਰੱਖ ਕੇ ਚੜ੍ਹਨਾ। ਜਦੋਂ ਚੜ੍ਹਨਾ ਸੀ ਨਾ, ਜਿਹੜਾ ਰੋਜ਼ ਵਾਲਾ ਸਿੱਖ ਸੀ ਗੁਰੂ ਸਾਹਿਬ ਦੇ ਅੱਗੇ ਬਹਿੰਦਾ ਸੀ ਜਾ ਕੇ ਹਾਥੀ ਕੋਲ, ਤੇ ਗੁਰੂ ਸਾਹਿਬ ਉਹਦੇ ਮੋਢੇ ਤੇ ਹੱਥ ਰੱਖ ਕੇ ਹਾਥੀ ਤੇ ਚੜ੍ਹ ਜਾਂਦੇ। ਉਹ ਰੋਜ਼ ਦਾ ਹਜ਼ੂਰੀ ਸੇਵਕ ਸੀ ਗੁਰੂ ਸਾਹਿਬ ਦਾ। ਉਹ ਇੱਕਦਮ ਆਇਆ ਵੀ ਗੁਰੂ ਸਾਹਿਬ ਨੇ ਚੜ੍ਹਨਾ ਹਾਥੀ ਤੇ। ਜਦੋਂ ਨੇੜੇ ਆਇਆ ਨਾ, ਤੇ ਕਲਗੀਧਰ ਪਾਤਸ਼ਾਹ ਕਹਿੰਦੇ ਸਿੱਖਾ ਤੂੰ ਰਹਿਣ ਦੇ, ਤੇਰਾ ਸਰੀਰ ਕਮਜ਼ੋਰ ਹੈ। ਆ ਭਾਈ ਰਾਮ ਕੌਰ ਸਿੰਘ ਨੂੰ ਬੁਲਾਇਆ, ਇਹਦਾ ਸਰੀਰ ਬਹੁਤ ਤਕੜਾ, ਕਿਉਂਕਿ ਉਹਨਾਂ ਦਾ ਸਰੀਰ ਭਾਰਾ ਸੀ ਥੋੜ੍ਹਾ ਜਿਹਾ ਤਕੜਾ ਸੀ, ਇਹਨਾਂ ਨੂੰ ਬੁਲਾ ਤੂੰ ਕਮਜ਼ੋਰ ਜਿਹਾ ਥੋੜ੍ਹਾ ਜਿਹਾ। ਤੇ ਭਾਈ ਸਾਹਿਬ ਹੋਰ ਸਗੋਂ ਸੁਣ ਕੇ ਕਹਿੰਦੇ ਵੀ ਠੀਕ ਹੈ, ਨੇੜੇ ਜਾ ਕੇ ਬਹਿ ਗਏ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਚੜ੍ਹਨ ਵਾਸਤੇ ਜਦੋਂ ਅੰਜ ਹੱਥ ਰੱਖਿਆ ਨਾ ਮੋਢੇ ਦੇ ਉੱਤੇ, ਅਜੇ ਦੋ ਤਿੰਨ ਉਂਗਲੀਆਂ ਲੱਗੀਆਂ ਸਨ, ਇੰਨਾ ਵਜਨ ਪਿਆ ਜਿਵੇਂ ਪਤਾ ਨੀ ਕਿੱਡਾ ਵੱਡਾ ਪਹਾੜ ਹੈ, ਸਰੀਰ ਲਿਪ ਗਿਆ ਸਾਰਾ। ਹੁਣ ਕਲਾ ਵੇਖਣ ਤੋਂ ਬਿਨਾਂ ਅੱਜ ਲੋਕ ਕਹਿੰਦੇ ਵੀ ਉਹ ਕਰਾਮਾਤ ਨਹੀਂ ਗੁਰੂ ਸਾਹਿਬ ਨੇ ਵਿਖਾਈ, ਕਲਾ ਤੇ ਵਿਖਾਈ ਹੈ ਨਾ, ਵੇਖਣ ਤੋਂ ਬਿਨਾਂ ਕੌਣ ਮੰਨੇਗਾ ਵੀ ਧਰਮ ਹੈ? ਜੇ ਧਰਮ ਤੇ ਇੱਕ ਦੂਜੇ ਬੰਦੇ ਵਿੱਚ ਕੋਈ ਫਰਕ ਨਹੀਂ, ਹਾਂ ਠੀਕ ਹੈ ਵੀ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਕਨ ਕਹਿ ਆਵਤ ਰਾਜਾ,
ਉਹ ਇਹ ਮਦਾਰੀ ਦੀ ਖੇਡ ਤਾਂ ਨਹੀਂ ਖੇਡਦੇ ਪਰ ਇੱਕ ਗੱਲ ਚੇਤੇ ਰੱਖੋ ਬੰਦਾ ਧਰਮ ਨੂੰ ਮੰਨੇਗਾ ਉਦਣ ਜਿੱਦਣ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਏਗੀ ਜਿਹੜੀ ਬੁੱਧੀ ਤੋਂ ਪਾਰ ਹੈ ਉਹਦੀ ਸੋਚ ਤਾਂ ਮੰਨੇਗਾ ਵੀ ਇੱਥੇ ਕੁਝ ਹੈ ਵੇਖੋ ਫਿਰ ਕਿਵੇਂ ਨੱਕ ਰਗੜਦਾ ਕਿਤਾਬਾਂ ਪੜ੍ਹ ਕੇ ਨਹੀਂ ਧਰਮ ਕਮਾਇਆ ਜਾਂਦਾ ਭੁਲੇਖੇ ਵਿੱਚ ਨਾ ਪੈਣਾ ਕਿਤੇ ਇਹ ਹੋਰ ਦੁਨੀਆ ਹੈ ਠੀਕ ਹੈ ਮਨ ਸਮਝਾਉਣ ਕਾਰਨ ਕਛਮੁਕ ਪੜ੍ਹੀਆ ਗਿਆਨ ਥੋੜਾ ਜਿਹਾ ਪੜ੍ਹ ਲੈਣਾ ਚਾਹੀਦਾ ਜਦੋਂ ਹੱਥ ਰੱਖਿਆ ਨਾ ਤੇ ਗੁਰੂ ਦਾ ਵੇਖਿਆ ਵਜਨ ਵੀ ਗੁਰੂ ਸਰੀਰ ਥੋੜੀ ਹੈ ਨਾਲੇ ਗੁਰੂ ਦਾ ਸਰੀਰ ਨਾਲ ਕੀ ਸੰਬੰਧ ਜਦੋਂ ਵਜਨ ਪਿਆ ਨਾ ਤੇ ਸਰੀਰ ਲਿਪ ਗਿਆ ਤੇ ਉਸੇ ਵੇਲੇ ਕਿਉਂਕਿ ਪਹਿਲੇ ਸਿੱਖ ਸਨ ਗੁਰੂ ਕੇ ਪਿਆਰ ਵਾਲੇ ਹੋਸ਼ ਆ ਗਈ ਹੱਥ ਜੁੜ ਗਏ ਹਜ਼ੂਰ ਕਹਿੰਦੇ ਭਾਈ ਸਾਹਿਬ ਤੁਸੀਂ ਤੇ ਬੜੇ ਤਕੜੇ ਹੋ ਥੋੜੇ ਜਿਹੇ ਸਰੀਰ ਤਕੜਾ ਰੱਖੋ ਹੱਥ ਜੁੜ ਗਏ ਹੋਸ਼ ਆ ਗਈ ਕਹਿਣ ਲੱਗਾ ਮਹਾਰਾਜ ਭੁਲੇਖਾ ਭੁੱਲ ਹੋ ਗਈ ਬਖਸ਼ ਲਓ ਕਿਉਂ ਕਹਿਣ ਲੱਗੇ ਮੈਂ ਸ਼ੰਕਾ ਕਰ ਲਿਆ ਸੀ ਤੁਹਾਡੇ ਸਰੀਰ ਤੇ ਵੀ ਤੁਹਾਡਾ ਕਿਹੜਾ ਵਜਨ ਹੈ ਸਤਿਗੁਰੂ ਕਹਿੰਦੇ ਭਾਈ ਸਾਹਿਬ ਜੀ ਅਜੇ ਤੇ ਦੋ ਉਂਗਲਾਂ ਰੱਖੀਆਂ ਨੇ ਬਾਕੀ ਸਾਰਾ ਗੁਰੂ ਗੋਬਿੰਦ ਸਿੰਘ ਰਹਿੰਦਾ ਹੈ ਅਜੇ ਦੋ ਉਂਗਲਾਂ ਵੀ ਪੂਰੀਆਂ ਨਹੀਂ ਲਾਈਆਂ ਬੜੇ ਲੋਕ ਨੇ ਜਿਹੜੇ ਕਹਿੰਦੇ ਵੀ ਅਸੀਂ ਗੁਰੂ ਨੂੰ ਸਮਝ ਲਵਾਂਗੇ ਤੋਲ ਲਵਾਂਗੇ ਗੁਰੂ ਨੂੰ ਨਹੀਂ ਤੋਲਿਆ ਜਾਂਦਾ ਗੁਰੂ ਨੂੰ ਨਹੀਂ ਸਮਝਿਆ ਜਾ ਸਕਦਾ ਉਹ ਸਭ ਤੋਂ ਵੱਡਾ ਮੂਰਖ ਜਿਹੜਾ ਕਹਿੰਦਾ ਮੈਂ ਗੁਰੂ ਦਾ ਅੰਤ ਪਾ ਲਵਾਂ ਇਸ ਕਰਕੇ ਇੱਥੇ ਕਹਿੰਦੇ ਦੂਜਾ ਭਾਉ ਸਿੱਖ ਭਰੋਸੇ ਵਿੱਚ ਜੀਵੇ ਗੁਰੂ ਦੇ ਇੱਕ ਧਿਆਇਆ ਮਿਟਾ ਦਿੱਤਾ ਉਹਨੇ ਦੁਰਦਾਂ ਨੂੰ ਤੇ ਹੋਰ ਅੱਗੇ ਭਾਈ ਗੁਰਦਾਸ ਜੀ ਉਸ ਗੁਰਮੁਖ ਦਾ ਜੀਵਨ ਕਹਿੰਦੇ ਨੇ ਕਹਿੰਦੇ ਗੁਰ ਪਰਮੇਸ਼ਰ ਜਾਣ ਸ਼ਬਦ ਕਮਾਇਆ ਗੁਰੂ ਨੂੰ ਪਰਮੇਸ਼ਰ ਸਮਝਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਬ ਸਮਝਣਾ ਹੈ ਗ੍ਰੰਥ ਨਹੀਂ ਸਮਝਣਾ ਖਿਆਲ ਰੱਖਣਾ ਇਹ ਤਾਂ ਇੱਕ ਨਾਂ ਵਰਤਣਾ ਪੈਂਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੋ ਕੁਝ ਸਮਝਾਂਗੇ ਉਹ ਬਣਾ ਦੇਗਾ ਗੁਰੂ ਜਿਵੇਂ ਦਾ ਗੁਰੂ ਨੂੰ ਸਮਝਾਂਗੇ ਜਿੱਥੋਂ ਤੱਕ ਅਸੀਂ ਜਾਣਿਆ ਉੱਥੋਂ ਤੱਕ ਲੈ ਕੇ ਜਾ ਸਕਦੇ ਤੇ ਮੈਂ ਪਹਿਲੇ ਦਿਨ ਇੱਥੇ ਬੇਨਤੀ ਕੀਤੀ ਸੀ ਵੀ ਜੋ ਵੀ ਪੁੱਛਣਾ ਗੁਰੂ ਬਾਰੇ ਭਾਈ ਗੁਰਦਾਸ ਜੀ ਨੂੰ ਪੁੱਛੋ ਕਿਸੇ ਫਿਲਾਸਫਰ ਨੂੰ ਕਿਸੇ ਪ੍ਰਿੰਸੀਪਲ ਨੂੰ ਪ੍ਰੋਫੈਸਰ ਨੂੰ ਕਥਾਵਾਚਕ ਨੂੰ ਪੁੱਛਣ ਦੀ ਲੋੜ ਨਹੀਂ ਭਾਈ ਗੁਰਦਾਸ ਜੀ ਨੂੰ ਪੁੱਛੋ ਕਿਉਂਕਿ ਉਹ ਹੀ ਦੱਸਣਗੇ ਗੁਰੂ ਕੌਣ ਹੈ ਉਹ ਕਹਿਣਗੇ ਗੁਰੂ ਰੱਬ ਹੈ ਅਸੀਂ ਕਹਾਂਗੇ ਗੁਰੂ ਆਦਮੀ ਸੀ ਜੋ ਵੀ ਪੁੱਛਣਾ ਭਾਈ ਗੁਰਦਾਸ ਜੀ ਨੂੰ ਪੁੱਛੋ ਉਹ ਕਹਿ ਰਹੇ ਨੇ ਗੁਰ ਪਰਮੇਸ਼ਰ ਜਾਣ ਗੁਰੂ ਨੂੰ ਪਰਮੇਸ਼ਰ ਸਮਝ ਕੇ ਸਿੱਖ ਨੇ ਸ਼ਬਦ ਕਮਾਇਆ ਗੁਰੂ ਦੇ ਹੁਕਮ ਨੂੰ ਕਮਾਇਆ ਔਰ ਗੁਰੂ ਦੇ ਸ਼ਬਦ ਨੂੰ ਜਪਿਆ ਦੋ ਹਿੱਸੇ ਨੇ ਜਿੱਥੇ ਇਹ ਸ਼ਬਦ ਆਏਗਾ ਨਾ ਸ਼ਬਦ ਕਮਾਇਆ ਉਹਦੇ ਦੋ ਹਿੱਸੇ ਹੋਣਗੇ ਗੁਰੂ ਦੇ ਹੁਕਮ ਤੇ ਤੱਕ ਤੁਰਨਾ ਤੇ ਗੁਰੂ ਕੇ ਸ਼ਬਦ ਨੂੰ ਜਪਣਾ ਉਹ ਸੰਪੂਰਨ ਅਰਥ ਨੇ ਇਸ ਪੰਕਤੀ ਦੇ ਇਸ ਤੋਂ ਅੱਗੇ ਕਹਿੰਦੇ ਸਾਧ ਸੰਗਤ ਜਲ ਜਾਏ ਸੀਸ ਨਿਵਾਇਆ ਉਸ ਗੁਰਸਿੱਖ ਨੇ ਸਾਧ ਸੰਗਤ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਿਵਾਇਆ ਇਹ ਇੱਕ ਬੜੀ ਵੱਡੀ ਭਗਤੀ ਹੈ ਜੇ ਇਹਦੇ ਬਾਰੇ ਵੀ ਮਨ ਜਾਗਿਆ ਹੋਵੇ ਤਾਂ ਮੈਂ ਆਪ ਜੀ ਦੇ ਫਾਇਦੇ ਵਾਸਤੇ ਦੱਸ ਦਿਆਂ ਕਿਉਂਕਿ ਬਹੁਤੇ ਲੋਕ ਨਹੀਂ ਜਿਹੜੇ ਜਪ ਤਪ ਕਰ ਸਕਦੇ ਜਾਂ ਸਾਰੇ ਨਿਤਨੇਮ ਵੀ ਨਹੀਂ ਇਹਨੂੰ ਇੱਕ ਨਿਤਨੇਮ ਤੁਸੀਂ ਬਣਾ ਸਕਦੇ ਜਦੋਂ ਗੁਰਦੁਆਰੇ ਆਉਣਾ ਜਿੱਥੋਂ ਆਉਣਾ ਰਾਹ ਵਿੱਚ ਹੋਰ ਨਹੀਂ ਕੋਈ ਗੱਲ ਕਰਨੀ ਉਹਨਾਂ ਚਿਰ ਧਿਆਨ ਰੱਖਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਵੱਲ ਤੇ ਨਾਲ ਕੋਈ ਵੀ ਸ਼ਬਦ ਤੁਸੀਂ ਜਪੋ ਜਦੋਂ ਗੱਡੀ ਵਿੱਚ ਆ ਰਿਹਾ ਅੱਧਾ ਘੰਟਾ ਲੱਗੇ ਜਿੰਨਾ ਟਾਈਮ ਇੱਕ ਨਿਤਨੇਮ ਹੈ ਬਹੁਤ ਵੱਡਾ ਕਰਕੇ ਵੇਖ ਲੈਣਾ ਜਦੋਂ ਆਉਣਾ ਇੰਝ ਸਮਝਦਾ ਵੀ ਗੁਰੂ ਮੇਰੇ ਨਾਲ ਹੈ ਤੇ ਰਸਨਾ ਤੇ ਕੋਈ ਸ਼ਬਦ ਹੋਵੇ ਫਿਰ ਸਿੱਧੇ ਆ ਕੇ ਸਤਿਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਪਰਮੇਸ਼ਰ ਜਾਣ ਕੇ ਨਮਸਕਾਰ ਕਰਨੀ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰ ਪਰਮੇਸ਼ਰ ਜਾਣ ਸ਼ਬਦ ਕਮਾਇਆ ਸਾਧ ਸੰਗਤ ਚੱਲ ਜਾਏ ਸੀਸ ਨਿਭਾਇਆ ਇਹ ਬੜਾ ਵੱਡਾ ਤਪ ਹੈ ਹੋਏਗਾ ਤਾਂ ਜੇ ਠੀਕ ਕਰਾਂਗੇ ਨਹੀਂ ਤਾਂ ਵਿੱਚ ਇਹ ਵੀ ਪੰਕਤੀਆਂ ਹੋ ਜਾਣਗੀਆਂ ਗੁਰੂ ਅਮਰਦਾਸ ਜੀ ਕਹਿੰਦੇ ਜੇ ਅੰਦਰ ਨਿਸ਼ਚਾ ਨਹੀਂ ਭਾਵੇਂ ਸੌ ਫੇਰਾ ਆਵੋ ਜਾਓ ਫਿਰ ਫੇਰੇ ਲਾਈ ਜਾਓ ਫਿਰ ਕੋਈ ਅਰਥ ਮਨ ਜਾਗ ਕੇ ਆਏਗਾ ਤੇ ਆਉਣਾ ਵੀ ਅਕਾਊਂਟ ਹੋ ਜਾਏਗਾ ਵਿੱਚ ਜਮ੍ਹਾਂ ਹੋ ਜਾਏਗਾ ਜਿੱਥੋਂ ਅਸੀਂ ਤੁਰੇ ਹਾਂ ਉਹ ਘੰਟਾ ਨਾਲ ਲੱਗ ਜਾਏ ਤੇ ਜੇ ਮਨ ਇੱਥੇ ਹਾਜ਼ਰ ਨਹੀਂ ਫਿਰ ਇੱਥੇ ਬੈਠਿਆਂ ਵੀ ਜਮ੍ਹਾਂ ਨਹੀਂ ਹੋਏ ਇਸ ਕਰਕੇ ਕਹਿੰਦੇ ਇੱਥੇ ਆ ਕੇ ਬੈਠੇ ਜਿੰਨਾ ਚਿਰ ਬਹਿਣਾ
ਉਹਨਾਂ 'ਚ ਪੂਰੇ ਭਾਵਨਾ ਦੇ ਨਾਲ ਦੁਨੀਆ ਉਹਨਾਂ ਨਾਲ ਕਨੈਕਸ਼ਨ ਤੋੜ ਕੇ ਇਕਾਗਰ ਚਿੱਤ ਹੋ ਕੇ ਗੁਰੂ ਸ਼ਬਦ ਵਿੱਚ ਜੁੜੇ ਰਹਿਣ। ਇਹ ਜੇ ਕੋਈ ਸਿੱਖ ਨੇਮ ਕਮਾ ਲਵੇ ਤਾਂ ਇੱਕ ਦਿਨ ਉਹ ਗੁਰਬਾਣੀ ਦੇ ਨਿਤਨੇਮ ਤੱਕ ਚਲਾ ਜਾਏ। ਇਹ ਬਹੁਤ ਵੱਡਾ ਨੇਮ ਹੈ ਜੇ ਕੋਈ ਕਮਾਏ ਤਾਂ। ਸਾਧ ਸੰਗਤ ਚੱਲ ਜਾਏ ਸੀਸ ਨਿਭਾਇਆ, ਗੁਰਮੁਖ ਕਾਰ ਕਮਾਏ ਸੁਖ ਫਲ ਪਾਇਆ। ਗੁਰਮੁਖ ਨੇ ਗੁਰੂ ਦੀ ਦੱਸੀ ਹੋਈ ਕਾਰ ਨੂੰ, ਕਾਰ ਦਾ ਅਰਥ ਕੰਮ, ਉਸੇ ਤਰ੍ਹਾਂ ਕੀਤਾ ਜਿਵੇਂ ਸਤਿਗੁਰੂ ਨੇ ਦੱਸਿਆ ਸੀ, ਜਿਵੇਂ ਜਿਵੇਂ ਕਿਹਾ ਉਸ ਤਰ੍ਹਾਂ ਕਰਦਾ ਗਿਆ। ਹੁਣ ਜਿਹੜਾ ਖਜ਼ਾਨਾ ਸਾਡੇ ਜੀਵਨ ਦੇ ਵਿੱਚ ਬਹੁਤ ਕੀਮਤੀ ਹੈ, ਇਹ ਉੱਪਰ ਪੰਜ ਪੰਕਤੀਆਂ ਵਿੱਚ ਕੰਮ ਦੱਸਿਆ ਵੀ ਕੀ ਕਰਨਾ। ਜੇ ਇਹਨੂੰ ਚੰਗੀ ਤਰ੍ਹਾਂ ਪੰਜ ਪੰਕਤੀਆਂ ਨੂੰ ਕਮਾ ਲਿਆ ਤੇ ਫਿਰ ਛੇਵੇਂ ਵਿੱਚ ਉਹਦਾ ਰਿਜ਼ਲਟ ਦੱਸਿਆ, ਸਿੱਟਾ ਕੇ ਨਿਕਲੇਗਾ, ਕਿਉਂਕਿ ਇਕੱਲਾ ਕਰਨਾ ਨਹੀਂ, ਮਿਲੇਗਾ ਕੀ। ਉਹ ਕਹਿ ਵੀ ਪਿਰਮ ਪਿਆਲਾ ਪਾਏ, ਆ ਪਿਆਲਾ ਪਿਆਲਾ ਸ਼ਬਦ ਤੇ ਤੁਹਾਨੂੰ ਪਤਾ ਹੀ ਹੋਵੇਗਾ, ਪੰਜਾਬੀਆਂ ਨੂੰ ਪਿਆਲੇ ਬਾਰੇ ਤੇ ਬਹੁਤ ਜਾਣਕਾਰੀ ਹੁੰਦੀ। ਪਿਆਲਾ ਸ਼ਬਦ ਉੱਥੇ ਵਰਤਦੇ ਸੀ ਜਿੱਥੇ ਸ਼ਰਾਬ ਦੀ ਦੌੜ ਚੱਲਦੀ, ਪਿਆਲਾ ਉਹਨੂੰ ਕਹਿੰਦੇ ਨੇ। ਕਹਿੰਦੇ ਐਵੇਂ ਨਾ ਸੋਚੀ ਵੀ ਇਕੱਲਾ ਇੱਥੇ ਚੌਂਕੜੀਆਂ ਮਾਰ ਕੇ ਥੱਕਣੇ ਹੁੰਦਾ, ਇੱਕ ਪਿਆਲਾ ਵੀ ਹੈ ਗੁਰੂ ਨਾਨਕ ਕੋਲ, ਜੇ ਤੂੰ ਉਹਦੇ ਤੱਕ ਚਲਾ ਗਿਆ ਨਾ ਇੱਕ ਵਾਰੀ ਮੂੰਹ ਲੱਗ ਗਿਆ। ਜਿਹਨੂੰ ਭਾਈ ਵੀਰ ਸਿੰਘ ਕਹਿੰਦੇ ਪਿਆਲੇ ਅਣ ਦਿਸ ਦੇ ਨਾਲ ਬੁੱਲ ਲੱਗ ਜਾਣ, ਜਿੱਥੇ ਰਸ ਤੇ ਸਰੂਰ ਚੜੇ ਝੂਮਾ ਆਉਣ ਪਿਆਰੀਆਂ। ਇਹ ਕਵਿਤਾ ਲਿਖੀ ਉਹਨਾਂ ਨੇ ਮਾਣਿਆਂ ਨੂੰ। ਇੱਥੇ ਕਹਿ ਰਹੇ ਨੇ ਉਹ ਪਿਰਮ ਪਿਆਲਾ ਪਾਏ, ਉਹ ਮਿਲੇਗਾ ਤੈਨੂੰ, ਇਹ ਤੇਰੀ ਮੰਜ਼ਿਲ ਹੈ, ਤੇਰੀ ਪ੍ਰਾਪਤੀ ਹੈ। ਜਿਵੇਂ ਇੱਕ ਉਹ ਮਹਿਫਲ ਲੱਗਦੀ ਉੱਥੇ ਸ਼ਾਮ ਨੂੰ, ਲੋਕ ਉਹਨੂੰ ਕਹਿੰਦੇ ਮਹਿਫਲ, ਪਰ ਉਹ ਥੋੜੇ ਚਿਰ ਬਾਅਦ ਬਦਬੂ ਦਾ ਘਰ ਬਣ ਜਾਂਦੀ ਹੈ। ਇਹ ਗੁਰੂ ਨਾਨਕ ਦੇ ਘਰ ਦੀ ਮਹਿਫਲ ਵੀ ਲੱਗਦੀ, ਸ਼ਾਮ ਨੂੰ ਵੀ ਤੇ ਸਵੇਰੇ ਵੀ ਲੱਗਦੀ। ਜਿਹੜੇ ਇੱਥੋਂ ਪੀ ਲੈਂਦੇ ਉਹ ਸਾਰਾ ਦਿਨ ਨਹੀਂ ਮਹਿੰਦੀ, ਪਰ ਜੇ ਉੱਥੋਂ ਤੱਕ ਬੰਦੇ ਦੀ ਸੁਰਤ ਚਲੀ ਜਾਏ, ਮਨ ਚਲਾ ਜਾਏ, ਪਿਰਮ ਪਿਆਲਾ ਪਾਏ। ਤੇ ਭਾਈ ਗੁਰਦਾਸ ਨੇ ਅੱਗੇ ਸ਼ਬਦ ਵਰਤੇ ਨੇ ਅਜਾਰ। ਅਜਾਰ ਦਾ ਮਤਲਬ ਇਹ ਜਿਹਨਾਂ ਨੂੰ ਇਹ ਮਿਲਿਆ ਨਾ ਉਹ ਇੰਨਾ ਤੇਜ਼ ਰਸ ਕਹਿੰਦੇ ਜਰਿਆ ਨਹੀਂ ਜਾਂਦਾ, ਐ ਜਰ ਇੰਨੀ ਵੱਡੀ ਉਹਦੇ ਵਿੱਚ ਖੁਮਾਰੀ ਕਹਿ ਲਓ ਜਾਂ ਜਿਵੇਂ ਇੱਕ ਆਦਮੀ ਬਹੁਤੀ ਤੇਜ਼ ਪੀ ਕੇ ਡਿੱਗਦਾ ਹੈ। ਹੁਣ ਇਹਦੀ ਵਿਆਖਿਆ ਇੱਥੇ ਬਹੁਤੀ ਤਾਂ ਨਹੀਂ, ਕਿਉਂਕਿ ਬੰਦਾ ਫਿਰ ਬਿਨਾਂ ਚੜ੍ਹਨ ਤੋਂ ਵੀ ਡਿੱਗਣ ਵਾਲੇ ਆ ਜਾਂਦੇ ਨੇ, 22 ਮੰਜੀਆਂ ਲਾਈਆਂ ਨਾ ਉਹਨਾਂ ਨੇ। ਵਿਆਖਿਆ ਇਹਦੀ ਬਹੁਤ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਵਿਆਖਿਆ ਬਹੁਤ ਜ਼ਿਆਦਾ ਹੈ। ਇਸ ਰਸ ਵਿੱਚ ਜਿਹੜਾ ਚਲਾ ਗਿਆ, ਉਸ ਹੀ ਭਾਈ ਰਾਮ ਕੌਰ ਸਿੰਘ ਦੀ ਮੈਂ ਤੁਹਾਨੂੰ ਛੋਟੀ ਜਿਹੀ ਘਟਨਾ ਸੁਣਾ ਦਿੰਦਾ, ਜਿਹਨਾਂ 'ਤੇ ਗੁਰੂ ਸਾਹਿਬ ਨੇ ਦੋ ਉਂਗਲਾਂ ਰੱਖੀਆਂ ਸਨ। ਬਾਅਦ ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਹਨਾਂ ਨੂੰ ਹੁਕਮ ਹੋਇਆ ਵੀ ਤੁਸੀਂ ਚਲੇ ਜਾਓ ਆਪਣੇ ਪਿੰਡ। ਉਹਨਾਂ ਦਾ ਪਿੰਡ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਹੈ, ਡੇਰਾ ਬਾਬਾ ਨਾਨਕ ਸਾਈਡ ਦੇ ਉੱਤੇ, ਉੱਥੋਂ ਪਾਕਿਸਤਾਨ ਦਿਸਦਾ। ਮੈਨੂੰ ਇੱਕ ਵਾਰੀ ਮੌਕਾ ਮਿਲਿਆ ਰਾਤ ਨੂੰ ਉੱਥੇ ਜਾਣ, ਇੱਥੇ ਹੀ ਰਹਿੰਦੇ ਰਹੇ, ਉਹਨਾਂ ਦਾ ਨਗਰ ਸੀ। ਅਤੇ ਇਸ ਥਾਂ 'ਤੇ ਕਹਿੰਦੇ ਵੀ ਉਸ ਰਸ ਵਿੱਚੋਂ ਇੰਨੇ ਬਖਸ਼ਿਸ਼ ਵਿੱਚ ਚਲੇ ਗਏ ਵੀ ਭਾਈ ਸਾਹਿਬ ਦਿਨ ਰਾਤ ਮਸਤ ਰਹਿੰਦੇ ਸਨ। ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਲੱਗਦਾ ਵੀ ਹੁਣ ਰੋਟੀ ਖਾਣੀ ਹੈ ਕਿ ਨਹੀਂ ਖਾਣੀ, ਭੁੱਖ ਲੱਗੀ ਕਿ ਨਹੀਂ। ਇਹਦਾ ਅਰਥ ਇਹ ਨਹੀਂ ਵੀ ਉਹ ਅਚੇਤ ਸਨ, ਇਹ ਖਾਣਾ ਪੀਣਾ ਛੋਟਾ ਰਹਿ ਗਿਆ ਸੀ, ਉਹ ਤੋਂ ਵੱਡੀ ਗੱਲ ਬਣ। ਫਿਰ ਉਹਨਾਂ ਦਾ ਜਿਹੜਾ ਸੇਵਕ ਸੀ ਨਾ, ਉਹ ਵੇਖ ਲੈਂਦਾ ਸੀ ਵੀ ਹੁਣ ਇਹਨੂੰ ਭੁੱਖ ਲੱਗੀ, ਟਾਈਮ ਹੋਇਆ। ਉਦੋਂ ਉਹ ਪ੍ਰਸ਼ਾਦਾ ਲੈ ਕੇ ਆਉਂਦਾ ਸੀ ਤੇ ਕਹਿੰਦੇ ਪ੍ਰਸ਼ਾਦਾ ਛਕਾਉਣ ਤੋਂ ਪਹਿਲਾਂ ਭਾਈ ਸਾਹਿਬ ਨੂੰ ਕਮਰ ਕੱਸਾ ਕਰ ਦਿੰਦਾ ਸੀ, ਆ ਜਿਵੇਂ ਨਿਹੰਗ ਸਿੰਘ ਹੋਰਾਂ ਨੇ ਕੀਤਾ ਕਮਰ ਕੱਸਾ। ਕਮਰ ਕੱਸਾ ਥੋੜ੍ਹਾ ਜਿਹਾ ਢਿੱਲਾ ਕਰਕੇ ਤੇ ਅੱਗੇ ਰੱਖ ਦਿੰਦਾ ਸੀ ਜੀ ਛਕੋ, ਉਹ ਛਕਣਾ ਸ਼ੁਰੂ ਕਰ ਦਿੰਦੇ ਸਨ। ਹੁਣ ਉਹ ਛਕਣਾ ਸ਼ੁਰੂ ਹੋ ਗਿਆ, ਹੁਣ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹ ਥੋੜ੍ਹਾ ਸੌਣ ਲੱਗ ਪਿਆ। ਇਹ ਪਤਾ ਨਹੀਂ ਵੀ ਰੋਟੀ ਹੈ, ਉਹ ਵੀ ਨਾਮ ਨਹੀਂ, ਕੱਪੜੇ ਪਾਉਣੇ ਵੀ ਉਹਨਾਂ ਦਾ ਨਾਮ, ਉਹਨਾਂ ਨੇ ਛੱਡਣਾ ਉਹਨੂੰ ਵੀ ਕਿੰਨਾ ਖਾ ਲਿਆ। ਤੇ ਇੰਨੀ ਅਵਸਥਾ ਉੱਚੀ ਚਲੇਗੀ, ਬੁੱਧੀ ਤੋਂ ਰਸ ਵਿੱਚ ਚਲੇਗੀ, ਬੇਪਰਵਾਹ ਹੋ। ਤੇ ਉਹ ਜਿਹੜਾ ਸੇਵਾਦਾਰ ਸੀ ਨਾ, ਉਹ ਵੇਖ ਲੈਂਦਾ ਸੀ ਵੀ ਹੁਣ ਕਮਰ ਕੱਸਾ ਥੋੜ੍ਹਾ ਜਿਹਾ ਕੱਸਿਆ ਗਿਆ, ਤੇ ਉਹ ਇੱਕ ਲਫ਼ਜ਼ ਵਰਤਦਾ ਹੁੰਦਾ ਸੀ ਵੀ ਬਾਬੇ ਕੇ ਰੱਜ ਗਏ, ਬਾਬੇ ਕੇ ਰੱਜ ਗਏ। ਬਾਬੇ ਕੇ ਤਾਂ ਕਹਿੰਦੇ ਸਨ ਕਿ ਉਹ ਬਾਬੇ ਬੁੱਢੇ ਦੇ ਪਰਿਵਾਰ ਵਿੱਚੋਂ ਸਨ।
ਤੇ ਜਦੋਂ ਕਹਿੰਦੇ ਸੀ ਬਾਬੇ ਕਿ ਰੱਜ ਗਿਆ ਉਦੋਂ ਭਾਈ ਰਾਮ ਕੌਰ ਸਾਹਿਬ ਕਹਿੰਦੇ ਵੀ ਚੁੱਕ ਲੈ ਠੀਕ ਹੈ ਹੁਣ ਲੈ ਜਾ ਬਹੁਤ ਫਿਰ ਹੱਥ ਧੁਆ ਦੇਣਾ ਇਹ ਤਰੀਕਾ ਸੀ ਹੁਣ ਇਹ ਤੇ ਸੀ ਅਵਸਥਾ ਇਹ ਤੇ ਕਮਾਈ ਕਰਕੇ ਸਿੱਖ ਗੁਰੂ ਦੀ ਕਿਰਪਾ ਨਾਲ ਆਨੰਦ ਵਿੱਚ ਇੰਨਾ ਚਲਾ ਗਿਆ ਵੀ ਸਰੀਰ ਦੀ ਪਰਵਾਹ ਹੀ ਨਹੀਂ ਰਹੀ ਠੰਡ ਗਰਮੀ ਭੁੱਖ ਤਰੇ ਕੋਈ ਪਰਵਾਹ ਨਹੀਂ ਹੁਣ ਇਹਨਾਂ ਚੀਜ਼ਾਂ ਨੂੰ ਸੁਣਾਈ ਦਾ ਬਹੁਤਾ ਤਾਂ ਨਹੀਂ ਵੀ ਹੁਣ ਕੀ ਪਤਾ ਕਿਹੜਾ ਪਰਨਾ ਬਣ ਕੇ ਬਹਿ ਜਾਵੇ ਮੈਂ ਵੀ ਬ੍ਰਹਮ ਗਿਆਨੀ ਹੁਣ ਪਰਨੇ ਨਾਲ ਬ੍ਰਹਮ ਗਿਆਨੀ ਥੋੜੀ ਬਣਦਾ ਉਹ ਤਾਂ ਉਹਦੇ ਤੋਂ ਬਾਅਦ ਚੀਜ਼ ਆਈ ਇਹਦੇ ਵਿੱਚ ਇਹਦੀ ਜਿਹੜੀ ਵਰਤੋਂ ਹੈ ਗਲਤ ਹੋ ਸਕਦੀ ਬੜੀ ਇਹਨਾਂ ਚੀਜ਼ਾਂ ਦੀ ਇਸ ਕਰਕੇ ਨਾਲ ਨਾਲ ਉਹ ਵੀ ਚੀਜ਼ਾਂ ਕਹੀਆਂ ਨੇ ਭਾਈ ਗੁਰਦਾਸ ਕਹਿੰਦੇ ਅਜਰ ਉਹ ਜਨਮ ਤੋਂ ਬਾਅਦ ਵੱਡਾ ਹੈ ਉਹਦਾ ਜਿਹੜਾ ਰਸ ਪਰ ਗੁਰਮੁਖਾਂ ਨੇ ਜਰਾਇਆ ਗੁਰੂ ਨੇ ਕਿਰਪਾ ਕਰਕੇ ਗੁਰਮੁਖਾਂ ਨੂੰ ਜਨਮ ਦੀ ਤਾਕਤ ਦਿੱਤੀ ਵੀ ਇਹਨੂੰ ਓਪਨਲੀ ਖੁੱਲਾ ਨਹੀਂ ਕਰਨਾ ਕੁੱਝ ਕੁੱਝ ਥੋੜਾ ਜਿਹਾ ਬਸ ਇਸ ਤੋਂ ਵੱਧ ਨਹੀਂ ਪਤਾ ਲੱਗਣ ਦੇਣਾ ਉਹ ਪੜਦੇ ਵਿੱਚ ਆਮ ਮਨੁੱਖ ਵਾਂਗੂ ਵਿਚਰਦੇ ਰਹਿੰਦੇ ਨੇ ਤੇ ਭਾਈ ਗੁਰਦਾਸ ਜੀ ਫਿਰ ਅੱਗੇ ਫਿਰ ਕੁੱਝ ਕਰਨ ਦੱਸਦੇ ਸਿੱਖ ਨੇ ਕੀ ਕਰਨਾ ਥੋੜੇ ਮਿੰਟਾਂ ਵਿੱਚ ਬੇਨਤੀ ਕਰਦੇ ਆ ਜਿਹਦੇ ਵਿੱਚ ਕਹਿੰਦੇ ਅੰਮ੍ਰਿਤ ਵੇਲੇ ਉੱਠ ਜਾਗ ਜਗਾਇਆ ਇਹ ਇੱਕ ਗੁਰਸਿੱਖ ਦਾ ਕਰਮ ਹੈ ਅੰਮ੍ਰਿਤ ਵੇਲੇ ਜਾਗਣਾ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ 2.5 ਘੰਟੇ ਪਹਿਲਾਂ ਸ਼ੁਰੂ ਹੁੰਦਾ ਜਾਂ ਆਪਣੇ ਢੰਗ ਨਾਲ ਉਹਨੂੰ ਅੰਮ੍ਰਿਤ ਵੇਲੇ ਨੂੰ ਮਿਥ ਲੈਣਾ ਚਾਹੀਦਾ ਚੌਥਾ ਪੈਰ ਰਾਤ ਦਾ ਹਰ ਇੱਕ ਥਾਂ ਤੇ ਆਪਣੇ ਤਰੀਕੇ ਦੇ ਨਾਲ ਜਦੋਂ ਸੂਰਜ ਚੜ੍ਹਦਾ ਉਸ ਤੋਂ ਪਹਿਲੇ ਜਿਹੜਾ ਆਮ ਸਿੱਖ ਉਹ 2.5 ਘੰਟੇ ਜਿਹਨੇ ਕੰਮ ਕਰਨਾ ਆਪਣੇ ਸਰੀਰ ਦੇ ਮੁਤਾਬਕ ਇਹ ਨਹੀਂ ਵੇਖਣਾ ਚਾਹੀਦਾ ਵੀ ਇਹ ਫਲਾਣਾ ਇਸ ਤਰ੍ਹਾਂ ਕਰਦਾ ਜਿਸ ਆਦਮੀ ਨੇ 8-10 ਘੰਟੇ ਕੰਮ ਕਰਨਾ ਉਹਦੇ ਵਾਸਤੇ ਉਹ ਥੋੜਾ ਟਾਈਮ ਵੀ ਠੀਕ ਪਰ ਜਿਹੜਾ ਉਹਦੇ ਵਾਸਤੇ ਜ਼ਿਆਦਾ ਟਾਈਮ ਕੱਢ ਸਕਦਾ ਉਹਦੇ ਵਾਸਤੇ ਸੂਰਜ ਚੜ੍ਹਨ ਤੋਂ 4-5 ਘੰਟੇ ਜਾਂ ਕਈ ਬਹੁਤ ਉਹ ਸਾਰਾ ਕਰਦੇ ਰਹਿੰਦੇ ਬਹੁਤ ਜ਼ਿਆਦਾ ਉਹਨਾਂ ਦਾ ਫਿਰ ਸੌਣ ਉੱਠਣ ਦਾ ਟਾਈਮ ਇਸ ਤਰ੍ਹਾਂ ਨਹੀਂ ਬਣਦਾ ਪਰ ਜਿਹੜਾ ਆਮ ਆਦਮੀ ਵਾਸਤੇ ਦੱਸਿਆ ਉਹ ਸੂਰਜ ਚੜ੍ਹਨ ਤੋਂ 2.5 ਘੰਟੇ ਪਹਿਲਾਂ ਦਾ ਟਾਈਮ ਅੰਮ੍ਰਿਤ ਵੇਲਾ ਮੰਨਿਆ ਗਿਆ ਇਸ ਤਰ੍ਹਾਂ ਕਹਿੰਦੇ ਗੁਰਸਿੱਖ ਤੀਰਥ ਨਹਾਏ ਭਰਮ ਗਵਾਇਆ ਤੀਰਥ ਤੇ ਨਹਾਤਾ ਗੁਰਸਿੱਖ ਗੁਰੂ ਕੇ ਸ਼ਬਦ ਵਿੱਚ ਇਸ਼ਨਾਨ ਕੀਤਾ ਜਾਂ ਉਹਨੇ ਸਰੀਰਕ ਇਸ਼ਨਾਨ ਕੀਤਾ ਆਪਣੇ ਜਿਹੜਾ ਉਹਦਾ ਕੋਈ ਵੀ ਸਾਧਨ ਸੀ ਕਿਸੇ ਨਹਿਰ ਤੇ ਕਿਸੇ ਟੂਟੀ ਤੇ ਕਿਸੇ ਨਲਕੇ ਤੇ ਜਿੱਥੇ ਨਹਾਉਂਦਾ ਹੈ ਤੇ ਤੀਰਥ ਸ਼ਬਦ ਕਿਉਂ ਵਰਤਿਆ ਹੁਣ ਪਿੱਛੇ ਜੀ ਸੈਮੀਨਾਰ ਹੋਏ ਨੇ ਭਾਈ ਗੁਰਦਾਸ ਦੀਆਂ ਵਾਰਾਂ ਤੇ ਭਰਮ ਭੁਲੇਖੇ ਪਾਏ ਗਏ ਸੀ ਲੋਕਾਂ ਨੂੰ ਵੀ ਇਹ ਵਾਰਾਂ ਪਤਾ ਨਹੀਂ ਕਿੱਥੋਂ ਆਈਆਂ ਨੇ ਇਹਦੇ ਵਿੱਚ ਤੇ ਹਿੰਦੂਆਂ ਦਾ ਨਾਂ ਲਿਆ ਗਿਆ ਇਹਦੇ ਵਿੱਚ ਤੇ ਤੀਰਥਾਂ ਦਾ ਨਾਂ ਲਿਆ ਤੁਸੀਂ ਕਦੀ ਸੋਚੋ ਕਿ ਜਿੱਦਣ ਭਾਈ ਗੁਰਦਾਸ ਜੀ ਆਏ ਸਨ ਜਿੱਦਣ ਗੁਰੂ ਨਾਨਕ ਦੇਵ ਆਏ ਸਨ ਉਹਨਾਂ ਸਿੱਖ ਕਿੱਥੋਂ ਪੈਦਾ ਕੀਤੇ ਕਿਹਨਾਂ ਵਿੱਚੋਂ ਲਿਆਏ ਕੋਈ ਜੰਗਲ ਦੇ ਵਿੱਚ ਰੁੱਖਾਂ ਨਾਲ ਤੋੜ ਕੇ ਥੋੜ੍ਹੀ ਲਿਆਏ ਸੀ ਸਿੱਖ ਕਿੱਥੋਂ ਪੈਦਾ ਕੀਤੇ ਹਿੰਦੂਆਂ ਵਿੱਚੋਂ ਸਿੱਖ ਕੱਢੇ ਸਨ ਖਿੱਚ ਕੇ ਤਰੀਕੇ ਨਾਲ ਔਰ ਨਾਲ ਗੁਰੂ ਸਾਹਿਬ ਨੇ ਇਹ ਵੀ ਵਿਖਾਉਣਾ ਸੀ ਕਿ ਸਿੱਖ ਹਿੰਦੂ ਨਹੀਂ ਪਹਿਲੇ ਦਿਨ ਕਹਿ ਦਿੱਤਾ ਸੀ ਮੈਂ ਜਨੇਊ ਨਹੀਂ ਪਾਉਣਾ ਮੈਂ ਇਹਨਾਂ ਵਾਲੇ ਕਰਮ ਨਹੀਂ ਕਰਨੇ ਮੇਰੀ ਇੱਕ ਵੱਖਰੀ ਪੰਥ ਹੈ ਮੇਰੀ ਕੌਮ ਹੈ ਅੱਜ ਵੀ ਉਹ ਕਹਿ ਰਹੇ ਨੇ ਵੀ ਇਹ ਸਾਡਾ ਹਿੱਸਾ ਨੇ ਜਿਹੜੀ 25 ਧਾਰਾ ਉਹ ਹੀ ਕਹਿੰਦੀ ਵੀ ਆਨੰਦ ਕਾਰਜ ਹੈ ਹੀ ਉਹ ਕੀ ਕਹਿ ਰਹੇ ਨੇ ਪਰ ਗੁਰੂ ਸਾਹਿਬ ਨੇ ਪਹਿਲੇ ਦਿਨ ਕਹਿ ਦਿੱਤਾ ਸੀ ਵੀ ਇਹ ਮੇਰਾ ਪੰਥ ਅੱਜ ਤੋਂ ਚੱਲਿਆ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਸੀ ਪੁਰਖਾ ਪਾਰ ਬ੍ਰਹਮ ਕਾ ਪੰਥ ਕਰਨਾ ਪਰ ਇੱਕ ਗੱਲ ਤੇ ਪੱਕੀ ਤੁਸੀਂ ਸਾਰੇ ਜਾਣਦੇ ਹੋ ਕਿ ਜਿੱਦਣ ਗੁਰੂ ਨਾਨਕ ਦੇਵ ਜੀ ਨੇ ਪਹਿਲਾ ਨਾਰਾ ਲਾਇਆ ਸੀ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ ਉਦੋਂ ਜਿਹੜੇ ਸਿੱਖ ਬਣਾਉਣੇ ਸਨ ਤੇ ਗੁਰੂ ਸਾਹਿਬ ਨੇ 70 ਸਾਲਾਂ ਦੇ ਵਿੱਚ ਇਸ ਗਿਣਤੀ ਨੂੰ ਲੱਖਾਂ ਨੂੰ ਪਾਰ ਕਰ ਦਿੱਤਾ ਉਹ ਤਰੀਕਾ ਕਿਹੜਾ ਸੀ ਸਾਡੇ ਤੋਂ ਤੇ ਅੱਜ ਆਪਣੇ ਵੀ ਨਹੀਂ ਰਹਿ ਗਏ ਅਸੀਂ ਜਾਣਦੇ ਹਾਂ ਸਾਡੇ ਆਪਣਿਆਂ ਦੇ ਵਿੱਚੋਂ 60-70% ਲੋਕ ਜਿਹੜੇ ਉਹ ਚਲੋ ਸਿੱਖ ਨੇ ਅੰਦਰੋਂ ਮੈਂ ਕਹਿੰਦਾ ਪਰ ਕੇਸ ਤਾਂ ਕੱਟੇ ਨੇ ਸਾਡੇ ਤੋਂ ਆਪਣੇ ਨਹੀਂ ਰੱਖੇ ਗਏ ਉਹਨਾਂ ਨੇ ਦੂਜਿਆਂ ਨੂੰ ਪ੍ਰਭਾਵਿਤ ਕਿਵੇਂ ਕਰ ਲਿਆ ਉਹ ਤਰੀਕਾ ਵਰਤਿਆ ਸੀ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਤੀਰਥ ਨਾਏ ਉਹਨਾਂ ਦੇ ਦਾਦੇ ਪੜਦਾਦੇ ਕਈ 100 ਸਾਲਾਂ ਤੋਂ ਤੀਰਥਾਂ ਤੇ ਜਾਂਦੇ ਸਨ ਤੇ ਉਹਨਾਂ ਨੂੰ ਇੰਨੀ ਛੇਤੀ ਸਿੱਧਾ ਕਹਿਣਾ ਵੀ ਤੁਸੀਂ ਤੀਰਥ ਛੱਡ ਦਿਓ ਨਹੀਂ ਤੀਰਥ ਦਾ ਬਦਲ ਦੇਣਾ ਸੀ ਇਸ ਲਈ ਉਹਨਾਂ ਨੇ ਕਿਹਾ ਵੀ ਜਦੋਂ ਸਿੱਖ ਕੋਈ ਉਹਨਾਂ ਵਿੱਚੋਂ ਆਇਆ ਜਿਹੜਾ ਤੀਰਥਾਂ ਤੇ ਜਾਂਦਾ ਸੀ ਜਦੋਂ ਉਹ ਸਿੱਖ ਬਣਿਆ ਤੇ ਉਹਦੇ ਅੰਦਰ ਕਿਉਂਕਿ ਹੁਣ ਇੱਕ ਕੰਮ ਬੰਦੇ ਨੇ 20 ਸਾਲ ਕੀਤਾ ਹੈ ਭਾਵੇਂ ਉਹਨੂੰ ਛੱਡ ਵੀ ਦਿੰਦਾ ਖਿਆਲ ਦੇ ਅੰਦਰ ਆਏਗਾ ਵੀ ਮੈਂ ਫਲਾਣੇ ਥਾਂ ਤੇ ਜਾਂਦਾ ਸੀ
अज छड़ दिता कि दुकान में घाटा लगा जा पैंदा ना परम मते दे मन विच ਉਹ ਭਰਮ ਕੱਢਣ ਵਾਸਤੇ ਭਾਈ ਗੁਰਦਾਸ ਜੀ ਕਹਿੰਦੇ ਕਿ ਗੁਰੂ ਕੇ ਸਿਖਾ ਜਦੋਂ ਤੂੰ ਸਵੇਰੇ ਅੰਮ੍ਰਿਤ ਵੇਲੇ ਜਿੱਥੇ ਵੀ ਨਹਾਏਗਾ ਨਾ ਤੇਰੀ ਰਸਨਾ ਤੇ ਨਾਮ ਹੋਏਗਾ ਉਹ ਥਾਂ ਤੀਰਥ ਬਣ ਜਾਏਗਾ ਉਹਦਾ ਭਰਮ ਕੱਟਿਆ ਗਿਆ ਨਾਲੇ ਉਹ ਨਾਮ ਨਾਲ ਜੁੜ ਗਿਆ ਔਰ ਇਹਦੇ ਵਿੱਚ ਭਾਈ ਗੁਰਦਾਸ ਜੀ ਨੂੰ ਇਹ ਨਹੀਂ ਵੀ ਸਿੱਖਾਂ ਦੀ ਗਿਣਤੀ ਵਧਾਉਣੀ ਹੈ ਸਿਰਫ ਇੱਕ ਸੱਚਾਈ ਨਾਲ ਜੋੜਨਾ ਹੈ ਵੀ ਅਕਾਲ ਪੁਰਖ ਦੇ ਨਾਮ ਨਾਲ ਜੁੜੇ ਸਾਰਾ ਸੰਸਾਰ ਕਿਸੇ ਮਨੁੱਖ ਨਾਲ ਨਾ ਜੁੜੇ ਇਹ ਸਿਧਾਂਤ ਦਿੱਤਾ ਸੀ पर हूँ साढ़े लोगों को समझ नहीं आई डेढ़ साल बीते असं लैक्चरर बन जाते हैं पता कितों लगी उपाधियां पता नहीं कितों मिलदियां कितों आ गई कौन देने वाला डिग्री है कौन लैण जे असं ये चीज़ा टाइम ला के पढ़िया होंगे पांच दस साल पंद्रह साल लाए होंगे गुरमुखों को बह के सू पता लगता भी ये गल् क्यों कही गई ने अब विवाद ना खड़े कर इस करके भाई गुरदास जी कह रहे गुरमुख तीर्थ नहाए भरम गवाया वह जो भरम पा तीर्थां वाला सवेरे इनान करके सारा खत्म हो गया बे तीर्थ नहाता गया गुरु का शब्द तीर्थ नाम जाओ तीर्थ नाम है अगे कहते गुरमुख मंत संभाल जाप जपाया मंत का अर्थ मंत्र सिख का गुरमंत्र है सिख का मूल मंत्र है सिख का जपजी मंत्र है यह सारी बाणी मंत्र उन्होंने कहते जिन्होंने बार बार पढ़िया जाए बार बार पर इतने मंत्र के दो अर्थ ने एक पासे सिख जपता है उदों वह मंत्र है जपन वाला तो दूजे पासे जदों वह गुरु के हुक्म नूं मनता है जो बाणी विच कहा गया उत्थे मंत्र के अर्थ होंदे ने सलाह दो अर्थ ने मंत्र के अर्थ सलाह भी बनते गुरु की सलाह लैनी गुरु का उपदेश लेना गुरमुख मंत संभाल संभाल का अर्थ याद रखना नाम नू जपया उस गुरसिख ने जाप आप जपया ते जपाया उन्हों दूजियां तों भी जपाया गुरमुख निंचल होए एक मन त्याया गुरमुख ने अंदरों शंके कढ़ के दुविधा कढ़ के एक मन हो के एकागर हो के गुरु ते भरोसा करके उस नाम नू जपया फिर कहिंदे मत्थे टिक्का लाल निशान सुहाया दो मिनट लवांगा आप जी इस पंक्ति मत्थे टिक्का लाल क्योंकि वह जड़े सज्जन आए सन जो गुरु नानक देव जी के चरणी लगे वह टिके लाते पहला तुम्हें पता सारे टिके लाते हूँ उन्होंने ये भी भरम से भी टिक्का लाना छड़ता हूँ क्योंकि सिखी में आ गए वह भरम कढ़ना से भाई गुरदास जी कहते भी जेड़ा सवेरे अमृत वेले जाग के गुरु के शब्द को जपेगा नाम जपेगा बाणी पढ़ेगा वो मत्थे ते अपने आप जी लादी आ जाए चेहरे के उत्ते खेड़ा आ जाएगा उन्होंने कहते मत्थे टिके लाल ये ख्याल दिता गया सी और सच्चाई सी कि जो तुम नाम जपोगे तो मत्थे के उत्ते टिक्का लगेगा लाल लगेगा और एक योग मत की बहुत वड्डी विधि तरीका भी है जदों आदमी का ध्यान किसी एक बिंदु से इकट्ठा होता है वो मस्तक के विचकार थोड़ी जी लाली होती तुम कर सकते हो जे ठीक हो जाए अभ्यास नाल वह कहते भी तुहानू हुण बाहरों चंदन रगड़ के लाने की लोड़ नहीं रही उन्हूं छड्डो तुसीं एक रब नाल अकाल पुरख नाल सांझ पाओ तुहाडे मस्तक ते अपने आप लादी आ जाए जुड़ जाए यह तरीका वरत्या भाई गुरदास जी ने मत्थे टिक्का लाल निशान सुहाया गुरु के शब्द की जिहड़ी निशानी सी गुरसिख दे चेहरे दे उत्ते इह दातां जिहड़ियां कहिंदे इह टिक्का बन गईआं पैरी पै गुरसिख पैरी पाया पर यह सारे गुण आने तो बाद पैरी पैण का मतलब है निम्रता में रहना भावना में रहना निम्रता में रह के पैरी पै के लोगों को निम्रता सिखाई यह दात दिती भाई गुरदास जी इतने कह रहे हैं आओ एक दो मिनट वास्ते जुड़िए फिर अरदास में जुड़ांगे वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु।
वाहे गुरु वाहे गुरु वाहे गुरु वाहे